शब्द गुरु सतगुरु श्री गुरु गरीब नवास साहिब श्री गुरु ग्रंथ साहब महाराज की मुकद्दस गोद में जुड़ बैठे बहुत ही सत्कार युग हाजरी आओ सब तो पहला गुरुदेव पातशाह की बख्शिश पवित्र फतेह बुलंद करिए सतकार सहित आखना जी वाहेगुरु जी का खालसा वाहेगुरु जी की फतेह। प्रबंधक साहबान दे वल्लों जिहड़ा सबजैक्ट दिता गया है वह है गुरु तेग बहादुर साहब महाराज की शख्सियत। आप जी ने रागी जथे साहबान के पासों कीर्तन सरवण किया। अखीर दे विच गुरु पातशाह की उस्तत दे विच वरते गए शब्द से गुरु तेग बहादुर सिमरी है कर नौ निध आवे तर। निध का भाव हुंदा है खजाने, तो दुनिया के उपर नौ तरह के खजाने जड़े ने वह गिने गए हैं, जिन्हां दे विच सेहत तो लैके मनुख की सेहत शरीर तो लैके ते पैसे तक। हुण सिमरिया है याद करना चिंतन करना, तो जे किसी को खजाना होवे किसी को बहुत सारा धन दौलत होवे, अज भी साढ़े देश दे विच बड़े वड्डे कारपोरेट घराने होण पर उहदा सिमरन थोड़ा किया जाता है। फिर सिमरन किस तरह किया जाता है, जिहदे कोल खजाने ने पर देण दी समर्था रखता है। और इस गल नूं खोल के भाई नंद लाल जी अपनी रचना गंजे शहीदां दे एक फारसी दे शेर दे विच लिखते ने, तेग बहादुर रा सरापा अफजाल जीनत अराए महफिल जाहो जलाल। सरापा तो भाव हुंदा रूह तो, अफजाल हुंदा जदों तुसीं कितें सोशल मीडिया दे विच भी सुनते हो जां वैसे आम रोज़मर्रा की जिंदगी दे विच कोई मुसलमान भरा जिहड़ा उर्दू दे विच गलबात करता होवे, असीं कहिंदे तेरा की हाल है, वह कहिंदा खुदा दा फजल है। फजल दा मतलब है करम, मेहरबानी, रहम, किरपा। ते अफजाल इसका बहुवचन है कि गुरु साहब दे कोल जिन्ने भी खजाने ने वह सारिया की मेहर साढ़े ते कर सकते ने, बशर्ते सिमरन किया जाए, चिंतन दे विच चेते दे विच गुरु साहब नूं याद किया जाए। फिर अगली गल भाई नंद लाल जी करते हैं, जीनत अराए महफिल। जीनत होंदा शोभा शान, अराए महफिल कि हर महफिल की शान ने, जाहो जलाल ते जो वह गलबात करते हैं तो उन्होंने गलबात दे, मैं सोचता सिर्फ उन्होंने मुखारबिंद तो साढ़े तारीखी सरोतों के एक शब्द जिहड़ा निकलता है केवल तो केवल अज उस दे उपर चिंतन करन दा जतन करिए। गुरु साहब ने एक समय एक शब्द अपनी जबान तो कहा सी, हमरा वर्तन यह सुभाव सहजे आवे सहजे जाओ। यह गल गुरु तेग बहादुर साहब ने बड़ी छोटी आजू दे विच कह दित्ती सी, और इस नूं डिफाइन परिभाषित एक इतिहासकार ने बड़ा वधिया कीता, उहनूं समझण दा जतन करियो। कहिंदा जदों गुरु तेग बहादुर साहब सब कुछ किसी लिए दे दिंदे ने ते ओ त्याग बहादुर ने, जदों ओ किसी आए मजलूम नूं सहारा दिंदे ने ओ टेक बहादुर ने, ते जदों किसी गरीब दे वास्ते अपना सब कुछ दे दिंदे ने उदों ओ देग बहादुर ने, ते जदों ओ तेग दे हेठां किसी दे हक्कां दे वास्ते अपना आपा निशावर कर दिंदे ने उदों ओ तेग बहादुर ने। सो उस शब्द नूं समझण दा जतन करिए, हमरा वर्तन यह सुभाव सहजे आवे सहजे जाओ। इन्ने सहज दे विच रहना कि सब कुछ ही समर्पित कर देना। तुसीं कीर्तन सरवण कीता सी, इस तों पहला एक शब्द उन्होंने पढ़िया सी, तेग बहादुर सी किरिया करी ना किन्हू आन, कि जिहड़ा कारज गुरु तेग बहादुर साहब ने किया है दुनिया के इतिहास के विच ये कारज होया ही नहीं। आ कुछ दिन पहला की गल है, तुसीं पढ़ियां होणगियां खबरां कि नागालैंड के मोन जिले के विच जिहड़ियां पैरामिलिट्री फोर्सिस ने इन्हां ने 6 मजदूर बिना किसी कारण तो गोली मार के कतल कर दिते। उस तो बाद उन्हां दीआं लाशां नूं लिजाण की कोशिश की, लोगों ने विद्रोह किया, 7 व्यक्ति फिर कतल कर दिते गए, 13 व्यक्तियों का कतल
जिन्हों का कोई गुनाह नहीं। कादे करके, क्योंकि स्टेट दे वल्लों आर्मड फोर्सिस स्पैशल पावर एक्ट के अधीन इन्हों यह ताकत दे दिती गई है उन्होंने स्टेटा के कि वेखते गोली मारन के हुक्म। कोई शनाखत नहीं, कोई आइडेंटिफिकेशन नहीं की गई। तो जो दुनिया के कित भी किसी मस्जिद के गोली चलती है, किसी मंदिर के गोली चलती है, कितने भी मनुखी हकों का घाण हों, तो आ जाके ह्यूमन राइट्स की गल आती है कि मनुखी अधिकारों का घाण क्यों। तो जो तुम ये सारे उस वर्तारे वेखते हो जो गुरु तेग बहादुर साहब ने, तो उदो भी तो मनुखी अधिकारों का घाण ही हो रहा। तो इस करके गुरु साहब लिखते हैं कि तेग बहादुर सी किरिया करी ना किन्हों आन, क्योंकि दुनिया के धार्मिक इतिहास के इस तो पहला यह वर्तारा वापरिया ही नहीं कि किसी धर्म के रहबर ने किसी होर धर्म के धार्मिक चिन्ह संस्कृति से उन्हों की ज पछाण बचाने के वास्ते अपना आपा कुर्बान कर दिता हो, अपनी शहादत दे दी हो। दुनिया के इतिहास के घटना नहीं वापरी। हुण जिहड़ा सहजे आवे सहजे जाओ, अजे गुरु साहब की 5 साल की आजू सी, ते गुरु साहब के वड्डे भरा बाबा गुरदत्ता जी का विआह सी। कुदरतन बरात ने बटाले जाना सी गुरदासपुर जिले के विच, और जदों सवेरे बरात जाण दे वास्ते तैयार हो रही सी, असी सारे घरां च जाणदे आ कि छोटे बच्चियां नूं बड़े प्यार दे नाल तैयार किया जाता है, खास करके जो वड्डे भरा का विआह हो। गुरु साहब की आजु अजे 4 साल, 4 साढ़े 4 साल बनती है करीब। माता नानकी जी ने तैयार किया, सुंदर बस्त्र पहनाए, बरात तैयार हो रही है, तो गुरु साहब खेडन चले गए बच्चों के। सारे बच्चे खेड रहे ने, एक बच्चा रो रहा है। पातशाह जाके पुछते तू रो क्यों रहा है, ये विआह सर्दियों के होया से। वो बच्चा की कहता है, कहता खेडन नू दिल करता है पर मैं खेड नहीं सकता क्योंकि असी गरीब बड़े हैं, मेरे तन ते कपड़ा कोई नहीं, मैनू ठंड लगती है। पातशाह ने अपने कीमती बस्त्र उतारे उहदे तन दे उपर पा दिते, बच्चा खेड रहा है ते आप बिना वस्त्रां तों घर आ गए। हुण कुदरतन घरां परिवारां दे विच इंज ही हुंदा ना कि माँ नू गुस्सा तां आवेगा ना कि इन्ने सुंदर बस्त्र पहनाए, तैयार किया, वह बस्त्र किसी नूं दे के घर आ गया। माता जी तलखी च आए तो गुरु हरगोबिंद साहब नूं कहिंदे ने, कहिंदे तुहाडे लाड प्यार ने विगाड़ दिता, आ हाल वेखदे हो इसका, मैं सुंदर बस्त्र पा के इस नूं बरात दे विच ले जाण लई तैयार किया सी, इह किसे नूं दे के आ गया। तो गुरु पातशाह का जिहड़ा उस वेले किया होया वचन है उस नूं समझण दा जतन करियो। पातशाह कहिंदे ने जिहड़ा बच्चा अज किसी दे सवासा नूं बचाउण दे वास्ते अपना लिबास दे के आया है, वह कल नूं किसी का लिबास ते किसी का विश्वास बचाउण दे वास्ते अपनी सवास भी दे देगा। यह शब्द बड़े अहम ने कि जिहड़ा बच्चा किसी दे सवास नूं बचाउण दे वास्ते अपना लिबास दे के आया है, आने वाले समय दे विच किसी दे लिबास ते विश्वास नूं बचाउण दे वास्ते अपने स्वास भी दे देगा। इस तरह एक घटना होर वापरी, थोड़े वड्डे होए, एक मरासी जिस बरादरी दे विच्चों भाई मरदाना जी सन। मिरास फारसी भाषा का शब्द है, इसका भाव हुंदा उस्तत करने, गुण गाउणे। ये जिहड़े मरासी लोग सी ये अमीर लोगों के घर जाके उन्हां दे गुण गाया करदे सी। ते गुरु नानक साहब ने मरदाने नूं अपने नाल लै लिया कि मरदानिया लोकां दे गुण गाउणे छड्ड, तू मेरे नाल चल ते इसे ही अपने साज दे नाल परमात्मा दे गुण गा। ते मरदाना जी ते गुरु नानक साहब दा प्यार इन्ना ज़्यादा बन चुका सी कि एक जन्म साखी च जिक्र आउंदा है कि एक वारी मरदाना जी गुरु नानक साहब नूं कहिंदे ने, बाबा तेरा ते मेरा काई भेद ना है, ता बाबा तेरे ते मेरे च फर्क कोई नहीं। मत समझी कि मरदाना वखरा है ते गुरु नानक वखरा है,
ਤੇਰੇ ਔਰ ਮੇਰੇ ਵਿੱਚ ਕੋਈ ਅੰਤਰ ਨਹੀਂ। ਤੂੰ ਖੁਦਾਏ ਕਾ ਡੂਮ, ਮੈਂ ਤੇਰਾ ਡੂਮ। ਤੂੰ ਰੱਬ ਦੇ ਗੁਣ ਗਾਉਂਦਾ, ਰੱਬ ਦਾ ਮਰਾਸੀ ਹੈ, ਮੈਂ ਤੇਰੇ ਗੁਣ ਗਾਉਂਦਾ, ਮੈਂ ਤੇਰਾ ਮਰਾਸੀ ਹੈ। ਤੇਰਾ ਕਿਆ ਖੁਦਾਈ ਮੰਨੇ, ਜੋ ਤੂੰ ਕਹਿੰਦਾ ਰੱਬ ਮੰਨਦਾ, ਮੇਰਾ ਕਿਆ ਤੂੰ ਮੰਨੇ, ਜੋ ਮੈਂ ਕਹਿੰਦਾ ਉਹ ਤੂੰ ਮੰਨਦਾ। ਤੇਰਾ ਮੇਰਾ ਇੱਕ ਥਾਂ ਵਾਸਾ, ਤੇਰਾ ਮੇਰਾ ਕਾਈ ਅੰਤਰ ਨਾ। ਇਹ ਪਿਆਰ ਦੀ ਅਸੀਮਤਾ ਹੈ ਜਿੱਥੇ ਕੋਈ ਹੱਦ ਨਹੀਂ ਹੈ, ਜਿੱਥੇ ਮਰਦਾਨਾ ਗੁਰੂ ਨਾਨਕ ਸਾਹਿਬ ਨੂੰ ਕਹਿੰਦਾ ਕਿ ਤੇਰਾ ਤੇ ਮੇਰਾ ਕੋਈ ਅੰਤਰ ਹੀ ਨਹੀਂ। ਹੁਣ ਉਸੇ ਕਹਿ ਸਕਦੇ ਹੋ ਕਿ ਪਰੰਪਰਾ ਦੇ ਵਿੱਚੋਂ ਇੱਕ ਮਰਾਸੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਪਰਮਾਤਮਾ ਦੀ ਉਸਤਤ ਕਰਦਾ ਹੈ ਤੇ ਪਾਤਸ਼ਾਹ ਤੁਰ ਲੱਗੇ ਆਪਣੀ ਕੀਮਤੀ ਕੰਗਣ ਤੇ ਆਪਣਾ ਘੋੜਾ ਵੀ ਉਸ ਹੁੰਦੇ ਆਉਂਦੇ ਨੇ। ਜਦੋਂ ਘਰ ਆਉਂਦੇ ਨੇ ਸਵਾਲ ਫਿਰ ਇਹੀ ਹੁੰਦਾ ਹੈ ਕਿ ਘੋੜੇ ਤੇ ਸਵਾਰ ਹੋ ਕੇ ਗਏ ਸੀ, ਸੁੰਦਰ ਬਸਤਰ ਤੇ ਸੁੰਦਰ ਚੀਜ਼ਾਂ ਲੈ ਕੇ ਗਏ ਸੀ, ਕਿੱਥੇ ਨੇ? ਤਾਂ ਜਵਾਬ ਫਿਰ ਇਹੀ ਹੈ ਕਿ ਹਮਰਾ ਵਰਤਣ ਇਹ ਸੁਭਾਉ, ਸਹਿਜੇ ਆਵੇ ਸਹਿਜੇ ਜਾਓ। ਇਹੀ ਹੈ ਨਾ ਕਿ ਨੌਨਿਧ ਆਵੇ ਤਾਂ ਇਹ ਕਿ ਜੋ ਆ ਰਿਹਾ, ਜੋ ਲੋੜਵੰਦ ਹੈ ਉਸਨੂੰ ਦੇ ਦਿੱਤਾ, ਆਪਣੇ ਕੋਲ ਕੁਝ ਵੀ ਨਹੀਂ ਰੱਖਿਆ। ਇੱਕ ਗੱਲ ਹੋਰ ਸਮਝਣ ਵਾਲੀ ਹੈ ਔਰ ਉਸ ਗੱਲ ਦੇ ਬਾਰੇ ਮੈਂ ਬੇਨਤੀ ਕਰਾਂ। ਇਤਿਹਾਸ ਨੂੰ ਸੁਣਨ ਦਾ ਜਾਂ ਜਿਹੜੀਆਂ ਸਾਡੀਆਂ ਇਤਿਹਾਸ ਦੇ ਵਿੱਚ ਸ਼ਖਸੀਅਤਾਂ ਹੋਈਆਂ ਨੇ, ਉਹਨਾਂ ਦੇ ਵਰਤਾਰਿਆਂ ਨੂੰ ਚਿੰਤਨ ਕਰਨ ਦਾ, ਚਿਤਵਨ ਦਾ, ਯਾਦ ਕਰਨ ਦਾ ਮਕਸਦ ਕੇਵਲ ਇੰਨਾ ਨਹੀਂ ਹੁੰਦਾ ਕਿ ਕੰਨ ਰਸਿਆ ਸਾਨੂੰ ਆਨੰਦ ਆਇਆ। ਇਹ ਬਿਲਕੁਲ ਮਤਲਬ ਨਹੀਂ ਹੁੰਦਾ। ਮਤਲਬ ਇਹ ਹੁੰਦਾ ਹੈ ਕਿ ਉਹਨਾਂ ਦੇ ਜੀਵਨ ਤੋਂ ਸਿੱਖਿਆ ਕੀ ਲਈ? ਜੇ ਸਿੱਖਿਆ ਨਹੀਂ ਲਈ ਤਾਂ ਉਹਦਾ ਲਾਭ ਵੀ ਕੋਈ ਨਹੀਂ। ਤੁਸੀਂ ਸੁਣ ਕੇ ਚਲੇ ਜਾਣਾ, ਮੈਂ ਬੋਲ ਕੇ ਚਲੇ ਜਾਣਾ। ਜਿਸ ਵੇਲੇ ਗੁਰੂ ਸਾਹਿਬ ਦਾ ਵਿਆਹ ਹੋਣਾ ਸੀ, ਪਰਿਵਾਰ ਤੇ ਲਖਨੌਰ ਦਾ ਰਹਿਣ ਵਾਲਾ ਸੀ, ਬਾਅਦ ਦੇ ਵਿੱਚ ਅੰਮ੍ਰਿਤਸਰ ਵੀ ਆ ਗਿਆ ਭਾਈ ਲਾਲ ਚੰਦ ਜੀ ਤੇ ਉਹਨਾਂ ਦੀ ਪਤਨੀ ਬੀਬੀ ਬਿਸ਼ਨ ਕੌਰ, ਅੱਗੋਂ ਉਹਨਾਂ ਦੀ ਬੇਟੀ ਜਿਹਨਾਂ ਨੂੰ ਅਸੀਂ ਮਾਤਾ ਗੁਜਰੀ ਜੀ ਦੇ ਨਾਮ ਦੇ ਨਾਲ ਜਾਣਦੇ ਹਾਂ। ਹੁਣ ਜਦੋਂ ਇਹ ਵਿਆਹ ਹੋਣ ਲੱਗਾ, ਵਿਆਹ ਦੀਆਂ ਰਸਮਾਂ ਹੋਣ ਲੱਗੀਆਂ ਨੇ, ਤਾਂ ਉਹ ਗੁਰੂ ਘਰ ਦੇ ਸ਼ਰਧਾਲੂ ਵੀ ਨੇ, ਪਰ ਅੱਜ ਰਿਸ਼ਤੇਦਾਰੀ 'ਚ ਬਦਲ ਰਿਹਾ ਹੈ। ਗੁਰੂ ਤੇ ਸਿੱਖ ਦਾ ਪਿਆਰ ਰਿਸ਼ਤੇਦਾਰੀ 'ਚ ਬਦਲ ਰਿਹਾ ਹੈ। ਇੱਕ ਪਾਸੇ ਗੁਰੂ ਹਰਗੋਬਿੰਦ ਸਾਹਿਬ, ਮਾਤਾ ਨਾਨਕੀ ਜੀ ਆਪਣੇ ਬੇਟੇ ਖੜੇ ਨੇ, ਲਾਲ ਚੰਦ ਗੁਰੂ ਘਰ ਦਾ ਸਿੱਖ ਸੀ, ਹੁਣ ਰਿਸ਼ਤਾ ਕੁੜਮਾ ਵਾਲਾ ਬਣ ਰਿਹਾ ਹੈ। ਤੇ ਉਹ ਪਹਿਲਾਂ ਹੀ ਆ ਕੇ, ਜਦੋਂ ਸਾਡੇ ਵਿਆਹਾਂ ਦੇ ਵਿੱਚ ਜਿਵੇਂ ਮਿਲਣੀ ਦੀ ਰਸਮ ਹੁੰਦੀ ਹੈ, ਉਹ ਆ ਕੇ ਗੁਰੂ ਸਾਹਿਬ ਦੇ ਚਰਨ ਛੂਹ ਦਿੰਦਾ ਹੈ ਤੇ ਹੱਥ ਜੋੜ ਕੇ ਬੇਨਤੀ ਪਤਾ ਕੀ ਕਰਦਾ ਹੈ? ਪਾਤਸ਼ਾਹ, ਤੁਸੀਂ ਰਹਿਮਤਾਂ ਦੇ ਦਾਤੇ ਹੋ, ਪਰ ਸਾਡੇ ਘਰ ਦੇ ਵਿੱਚ ਤੁਹਾਡੇ ਵਾਸਤੇ ਕੁਝ ਵੀ ਨਹੀਂ। ਸਾਡੇ ਘਰ ਦੇ ਵਿੱਚ ਸਿਰਫ ਇੱਕ ਬੇਟੀ ਹੈ, ਇਸ ਤੋਂ ਵੱਧ ਕੁਝ ਵੀ ਨਹੀਂ। ਅਸੀਂ ਤੁਹਾਨੂੰ ਕੁਝ ਨਹੀਂ ਦੇ ਸਕਦੇ, ਤੁਹਾਡੇ ਸਾਹਮਣੇ ਸਾਡੀ ਸਮਰੱਥਾ ਕੋਈ ਨਹੀਂ। ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਪਤਾ ਜਵਾਬ ਕੀ ਦਿੰਦੇ ਨੇ? ਗੁਰੂ ਕਿਰਪਾ ਕਰੇ ਸਾਨੂੰ ਉਸ ਜਵਾਬ ਦੇ ਉੱਪਰ ਅਮਲ ਕਰਨਾ ਆ ਜਾਵੇ। ਪਾਤਸ਼ਾਹ ਕਹਿੰਦੇ ਨੇ, ਰਿਦੇ ਅੰਗ ਤਨੂਜਾ ਦੀਨੀ ਪਾਸ਼ੇ ਵਸਤ ਤੈ ਕਿਆ ਰੱਖ ਲੀਨੀ। ਲਾਲ ਚੰਦ, ਆਪਣੇ ਘਰ ਦੀ ਸਭ ਤੋਂ ਕੀਮਤੀ ਚੀਜ਼ ਤੇ ਆਪਣੇ ਜ਼ਿਕਰ ਦਾ ਟੁਕੜਾ ਬੇਟੀ ਤੇ ਤੂੰ ਸਾਡੀ ਝੋਲੀ 'ਚ ਪਾ ਦਿੱਤੀ, ਦੱਸ ਇਹਦੇ ਤੋਂ ਵੱਧ ਕੀਮਤੀ ਚੀਜ਼ ਤੇਰੇ ਘਰ ਵਿੱਚ ਹੈ ਵੀ ਕਿਹੜੀ? ਜੇ ਸਾਨੂੰ ਕਿਤੇ ਇਸ ਰਮਜ਼ ਦੀ, ਇਸ ਰਹੱਸ ਦੀ ਔਰ ਇਸ ਗੱਲ ਦੀ ਸਮਝ ਆ ਜਾਵੇ, ਤਾਂ ਕੀ ਸਾਡੀ ਕੌਮ ਦੇ ਵਿੱਚ ਦਾਜ ਵਰਗੀਆਂ ਲਾਹਨਤਾਂ ਰਹਿ ਸਕਦੀਆਂ ਨੇ? ਜਦੋਂ ਸਾਨੂੰ ਇਹ ਪਤਾ ਲੱਗ ਜਾਵੇ ਕਿ ਗੁਰੂ ਪਾਤਸ਼ਾਹ ਨੇ ਕਿਹਾ ਕਿ ਰਿਦੇ ਅੰਗ ਤਨੂਜਾ ਦੀਨੀ, ਜਿਸ ਪਰਿਵਾਰ ਨੇ ਆਪਣੀ ਬੱਚੀ ਹੀ ਝੋਲੀ 'ਚ ਪਾ ਦਿੱਤੀ, ਪਾਸ਼ੇ ਵਸਤ ਤੈ ਕਿਆ ਰੱਖ ਲੈਨੀ, ਅਤੇ ਉਸ ਬੱਚੀ ਤੋਂ ਵੱਧ ਕੀਮਤੀ ਚੀਜ਼ ਕਿਹੜੀ ਹੈ ਜਿਹੜੀ ਉਸ ਘਰ ਦੇ ਵਿੱਚ ਰਹਿ ਗਈ? ਉਸ ਤੋਂ ਬਾਅਦ ਗੁਰਦੇਵ ਪਾਤਸ਼ਾਹ ਗੁਰਤਾ ਗੱਦੀ ਦੇ ਉੱਪਰ ਬਿਰਾਜਮਾਨ ਹੁੰਦੇ ਨੇ। ਕਿਉਂਕਿ ਸੀਮਤ ਵਕਤ ਦੇ ਵਿੱਚ ਮੈਂ ਇਤਿਹਾਸ ਦੀਆਂ ਕੁਛ ਅਹਿਮ ਗੱਲਾਂ ਨੂੰ ਤੁਹਾਡੇ ਨਾਲ ਸਾਂਝਾ ਕਰਨਾ ਹੈ। ਉਹ ਸਾਂਝਾ ਇਸ ਕਰਕੇ ਕਰਨਾ ਹੈ ਕਿ ਮੈਂ ਵੀਰ ਜੀ ਨਾਲ ਗੱਲ ਕਰ ਰਿਹਾ ਸੀ ਹੁੰਦਾ ਕਿ ਇਤਿਹਾਸ ਦੀਆਂ ਬਹੁਤ ਸਾਰੀਆਂ ਡੂੰਘਾਈਆਂ ਜਿਹੜੀਆਂ ਨੇ, ਉਹਨਾਂ ਨੂੰ ਅਸੀਂ ਐਨਾਲਾਈਜ਼ ਕਰਨਾ ਅਤੇ ਬਚਣਾ ਛੱਡ ਦਿੱਤਾ ਹੈ।
ਅਸੀਂ ਬਿਲਕੁਲ ਉਸ ਗੱਲ ਤੋਂ ਹੌਲੀ ਹੌਲੀ ਦੂਰ ਜਾਂਦੇ ਜਾ ਰਹੇ ਹਾਂ। ਪਰ ਜਦੋਂ ਅਸੀਂ ਇਤਿਹਾਸ ਤੋਂ ਦੂਰ ਚਲੇ ਜਾਂਦੇ ਹਾਂ ਫਿਰ ਜਿਹੜਾ ਸਮਕਾਲੀ ਸਾਹਿਤ ਪਬਲਿਸ਼ ਹੋ ਰਿਹਾ ਹੁੰਦਾ ਉਹਦੇ ਵਿੱਚ ਇਤਿਹਾਸ ਦੇ ਅੰਸ਼ ਖਤਮ ਹੋ ਜਾਂਦੇ ਨੇ। ਅਸੀਂ ਮਹਿਸ਼ ਗੁਰੂ ਤੇਗ ਬਹਾਦਰ ਸਾਹਿਬ ਦੇ ਬਾਰੇ ਕੇਵਲ ਅਤੇ ਕੇਵਲ ਇੰਨਾ ਕੁ ਹੀ ਜਾਣਦੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਤਿਆਗ ਦੀ ਮੂਰਤ ਨੇ, ਨਿਰਬਲਤਾ ਦੀ ਮੂਰਤ ਨੇ, ਨਿਰਮਾਣਤਾ ਦੀ ਮੂਰਤ ਨੇ। ਕਦੀ ਅਸੀਂ ਉਹਨਾਂ ਦਾ ਸੂਰਮਤਾਈ ਦਾ ਗੁਣ ਜਾਣਿਆ? ਕਦੀ ਅਸੀਂ ਇਹ ਵੇਖਿਆ ਕਿ 14 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਇੱਕ ਵੱਡੀ ਜੰਗ ਲੜੀ ਹੋਵੇਗੀ? ਮੈਂ ਤੁਹਾਨੂੰ ਹੋਰ ਇੱਕ ਗੱਲ ਇਤਿਹਾਸ ਦੀ ਜੋੜਨ ਦੀ ਗੱਲ ਕਰਦਾ, ਚਮਕੌਰ ਦਾ ਯੁੱਧ। ਚਮਕੌਰ ਦੇ ਯੁੱਧ ਦੇ ਵਿੱਚ ਸਾਹਿਬ ਅਜੀਤ ਸਿੰਘ ਦੀ ਸ਼ਹਾਦਤ ਤੋਂ ਬਾਅਦ ਜਦੋਂ ਜੁਝਾਰ ਸਿੰਘ ਮੈਦਾਨੇ ਜੰਗ ਦੇ ਵਿੱਚ ਜਾਣ ਲੱਗਦੇ ਨੇ ਅਤੇ ਗੁਰੂ ਸਾਹਿਬ ਜੁਝਾਰ ਸਿੰਘ ਨੂੰ ਜਾਣ ਤੋਂ ਪਹਿਲਾਂ ਦਾਦੇ ਦੇ ਨਾਲ ਤਸ਼ਬੀਹ ਦਿੰਦੇ ਨੇ। ਕਿਉਂ? ਕਦੀ ਅਸੀਂ ਇਸ ਗੱਲ ਨੂੰ ਐਨਾਲਾਈਜ਼ ਕਰਨ ਦਾ, ਇਹਦਾ ਚਿੰਤਨ ਕਰਨ ਦਾ ਯਤਨ ਕੀਤਾ? ਗੁਰੂ ਸਾਹਿਬ ਜੁਝਾਰ ਸਿੰਘ ਨੂੰ ਇਹ ਗੱਲ ਕਿਉਂ ਕਹਿ ਰਹੇ ਹੈ ਕਿ ਦੇਤੇ ਹੈ ਹਮ ਖੰਜਰ ਇਸੇ ਸ਼ਮਸ਼ੀਰ ਸਮਝਣਾ, ਨੇਜੇ ਕੀ ਜਗ੍ਹਾ ਦਾਦਾ ਕਾ ਤੁਮ ਤੀਰ ਸਮਝਣਾ। ਉਹਦਾ ਕਾਰਨ ਕੀ ਹੈ? ਅਜੀਤ ਸਿੰਘ ਨੂੰ ਇਹ ਗੱਲ ਨਹੀਂ ਕਹੀ ਕਿ ਬੇਟਾ ਜਿਸ ਤਰ੍ਹਾਂ ਮੈਂ ਤੈਨੂੰ ਮੈਦਾਨੇ ਜੰਗ ਦੇ ਵਿੱਚ ਭੇਜ ਰਿਹਾ, ਤੇਰੀ ਤਸ਼ਬੀਹ ਮੈਂ ਤੇਰੇ ਦਾਦੇ ਦੇ ਨਾਲ ਦੇ ਰਿਹਾ, ਨੇਜੇ ਕੀ ਜਗ੍ਹਾ ਦਾਦਾ ਕਾ ਤੁਮ ਤੀਰ ਸਮਝਣਾ। ਪਰ ਜੁਝਾਰ ਸਿੰਘ ਦੇ ਬਾਰੇ ਜਦੋਂ ਉਹਨੂੰ ਮੈਦਾਨੇ ਜੰਗ ਦੇ ਵਿੱਚ ਭੇਜਿਆ ਜਾ ਰਿਹਾ, ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦਾ ਦਾਦੇ ਦਾ ਜ਼ਿਕਰ ਕਿਉਂ ਕਰ ਰਹੇ ਨੇ? ਕਿਉਂਕਿ ਦਾਦੇ ਔਰ ਪੋਤੇ ਨੇ ਇੱਕੋ ਹੀ ਉਮਰ ਦੇ ਵਿੱਚ ਵੱਡੀ ਜੰਗ ਲੜੀ ਹੈ। ਗੁਰੂ ਤੇਗ ਬਹਾਦਰ ਸਾਹਿਬ ਨੇ ਵੀ 14 ਸਾਲ ਦੀ ਆਜੂ ਦੇ ਵਿੱਚ ਅਤੇ ਸਾਹਿਬ ਜੁਝਾਰ ਸਿੰਘ ਨੇ ਵੀ 14 ਸਾਲ ਦੀ ਆਜੂ ਦੇ ਵਿੱਚ। ਕਰਤਾਰਪੁਰ ਦੀ ਜੰਗ, ਜਿਸ ਜੰਗ ਦੇ ਵਿੱਚ ਪੈਂਦੇ ਖਾਨ ਨੇ, ਕਾਲੇ ਖਾਨ ਨੇ ਅਤੇ ਹੋਰ ਕਈ ਜਰਨੈਲਾਂ ਨੇ ਕਰਤਾਰਪੁਰ ਹਮਲਾ ਕਰ ਦਿੱਤਾ ਅਤੇ ਗੁਰੂ ਸਾਹਿਬ ਦੀ ਆਜੂ ਤਕਰੀਬਨ 14 ਕੁ ਸਾਲ। ਵਿਆਹ ਹੋਏ ਨੂੰ ਅਜੇ ਕੁਛ ਮਹੀਨੇ ਹੋਏ ਨੇ। ਸ਼ਹਿਰ ਦੇ ਵਿੱਚ ਜੰਗ ਹੋਈ ਸੀ, ਉਸ ਸਮੇਂ ਦੇ ਜਿਹੜੇ ਤਾਰੀਖ ਦੇ ਸਰੋਤ ਨੇ, ਜਿਹੜੇ ਹਿਸਟਰੀ ਦੇ ਸੋਰਸ ਨੇ, ਉਹਨਾਂ ਨੂੰ ਪੜ੍ਹ ਕੇ ਵੇਖੀਏ ਕਿ ਇਸ ਜੰਗ ਨੂੰ ਲੋਕਾਂ ਨੇ ਸ਼ਹਿਰ ਦੇ ਵਿੱਚ ਨੇੜੇ ਤੋਂ ਵੇਖਿਆ, ਬਿਲਕੁਲ ਗਲੀਆਂ ਬਾਜ਼ਾਰਾਂ ਦੇ ਵਿੱਚ ਇਹ ਜੰਗ ਹੋਈ ਜਦੋਂ ਕਰਤਾਰਪੁਰ ਸਾਹਿਬ ਦੇ ਉੱਪਰ ਹਮਲਾ ਕਰ ਦਿੱਤਾ ਗਿਆ। ਸਵੇਰੇ ਜੰਗ ਸ਼ੁਰੂ ਹੋਈ, ਜਦੋਂ ਦੁਪਹਿਰ ਹੋ ਗਈ ਤਾਂ ਕੁਦਰਤਨ 14 ਸਾਲ ਦਾ ਗੁਰੂ ਘਰ ਦਾ ਸ਼ਹਿਜ਼ਾਦਾ ਗੁਰੂ ਤੇਗ ਬਹਾਦਰ ਸਾਹਿਬ ਮੈਦਾਨੇ ਜੰਗ ਦੇ ਵਿੱਚ ਲੜ ਰਹੇ ਨੇ। ਮਾਤਾ ਨਾਨਕੀ ਜੀ ਨੇ, ਵੇਖੋ ਘਰਾਂ ਪਰਿਵਾਰਾਂ ਦੇ ਵਿੱਚ ਕੁਛ ਗੱਲਾਂ ਬਹੁਤ ਰਲਦੀਆਂ ਮਿਲਦੀਆਂ ਹੁੰਦੀਆਂ, ਮਾਂ ਨੂੰ ਇਸ ਗੱਲ ਦਾ ਫਿਕਰ ਤਾਂ ਸੀ ਨਾ ਕਿ ਅਜੇ ਬੱਚੇ ਦੇ ਵਿਆਹ ਹੋਏ ਨੂੰ ਕੁਛ ਮਹੀਨੇ ਹੋਏ ਨੇ ਅਤੇ ਮੈਦਾਨੇ ਜੰਗ ਦੇ ਵਿੱਚ ਜਾਣਾ ਪੈ ਗਿਆ। ਇੱਕ ਕਾਸਿਦ, ਇੱਕ ਮਸੰਜਰ ਦੇ ਹੱਥ ਸੁਨੇਹਾ ਭੇਜਿਆ। ਉਹ ਸੁਨੇਹਾ ਪਤਾ ਕੀ ਹੈ ਕਿ ਬੇਟਾ ਜੀ ਥੱਕ ਗਏ ਹੋਵੋਗੇ, ਤੁਸੀਂ ਘਰ ਆ ਜਾਵੋ। ਸਵੇਰ ਦੇ ਗਏ ਹੋ, ਤਲਵਾਰ ਚਲਾ ਰਹੇ ਹੋ ਅਤੇ ਗੁਰੂ ਸਾਹਿਬ ਨੇ ਵਾਪਸੀ ਜਵਾਬ ਜਿਹੜਾ ਭੇਜਿਆ ਜੰਗ ਦੇ ਵਿੱਚੋਂ, ਰਣ ਛੋੜ ਆਤ ਸੂਰ ਧਰਮ ਨਾਹੀ, ਨਹਿ ਹਤੇ ਤਨ ਨਹਿ ਹਤੇ ਜੰਗ। ਗੁਰੂ ਤੇਗ ਬਹਾਦਰ ਸਾਹਿਬ ਦਾ ਆਪਣੀ ਮਾਤਾ ਜੀ ਨੂੰ ਜਵਾਬ ਕਿ ਮੈਦਾਨੇ ਜੰਗ ਦੇ ਵਿੱਚ ਚੱਲ ਰਹੇ ਯੁੱਧ ਨੂੰ ਛੱਡ ਕੇ ਵਾਪਸ ਆ ਜਾਣਾ ਸੂਰਮੇ ਦਾ ਧਰਮ ਹੀ ਨਹੀਂ ਹੈ। ਸੂਰਮਾ ਮੈਦਾਨੀ ਜੰਗ ਦੇ ਵਿੱਚੋਂ ਦੋ ਹਾਲਾਤਾਂ ਦੇ ਵਾਪਸ ਆਉਂਦਾ ਹੈ, ਜਾਂ ਜੰਗ ਜਿੱਤ ਕੇ ਅਤੇ ਜਾਂ ਸ਼ਹੀਦ ਹੋ ਕੇ। 14 ਸਾਲ ਦੀ ਆਜੂ ਦੇ ਵਿੱਚ ਗੁਰੂ ਸਾਹਿਬ ਦਾ ਇਹ ਜਵਾਬ ਹੈ ਕਿ ਸਾਹਮਣੇ ਦੱਸਿਆ ਜਾਂਦਾ, ਦੱਸ ਦਿਓ ਤੁਸੀਂ ਸਾਰੇ ਇਤਿਹਾਸ 'ਚ ਕਦੇ ਸਾਨੂੰ ਪੜ੍ਹਾਇਆ ਜਾਂਦਾ? ਕਾਰਨ ਕੀ ਹੈ? ਇਤਿਹਾਸ ਨੂੰ ਸਮਝਣ ਦੀ ਦਿਲਚਸਪੀ ਖਤਮ ਹੁੰਦੀ ਜਾ ਰਹੀ ਹੈ, ਇਤਿਹਾਸ ਦੀ ਖੋਜ ਕਰਨ ਵਾਲੇ ਜਿਹੜੇ ਨੇ ਉਹ ਘੱਟਦੇ ਜਾ ਰਹੇ ਨੇ। ਕੋਈ ਸਮਾਂ ਸੀ ਸਾਡੇ ਕੋਲ ਡਾਕਟਰ ਗੰਡਾ ਸਿੰਘ, ਸਰਦਾਰ ਕਰਮ ਸਿੰਘ ਹਿਸਟੋਰੀਅਨ, ਗਿਆਨੀ ਗਰਜਾ ਸਿੰਘ, ਸੋਹਣ ਸਿੰਘ ਸੀਤਲ, ਇਵੇਂ ਦੇ ਵਿਦਵਾਨ ਸੀ, ਸਰਦਾਰ ਕਾਹਨ ਸਿੰਘ ਨਾਭਾ, ਜਿਹੜੇ ਇਤਿਹਾਸ ਦੀ ਲਗਾਤਾਰ ਖੋਜ ਕਰਦੇ ਸੀ। ਅੱਜ ਉਹ ਖੋਜ ਨਹੀਂ ਹੋ ਰਹੀ ਅਤੇ ਜਿਉਂ ਜਿਉਂ ਖੋਜ ਨਹੀਂ ਹੋ ਰਹੀ, ਅਕੈਡਮਿਕ ਲੈਵਲ 'ਤੇ ਤਾਂ ਅਸੀਂ ਅੱਗੇ ਹੀ ਜਾਣਦੇ ਹਾਂ ਕਿ ਸਕੂਲਾਂ ਦੇ ਵਿੱਚ ਸਾਡਾ ਕੁਛ ਨਹੀਂ ਪੜ੍ਹਾਇਆ ਜਾਂਦਾ, ਜੋ ਪੜ੍ਹਾਇਆ ਜਾਂਦਾ ਉਹ ਵੀ ਮਿਸਇੰਟਰਪ੍ਰੈਟ ਕੀਤਾ ਹੋਇਆ, ਉਹਦੀ ਭੰਨ ਤੋੜ ਕੀਤੀ ਹੋਈ ਹੈ। ਪਰ ਜਿਹੜਾ ਇਤਿਹਾਸ ਸਾਡੇ ਗੁਰੂਧਾਮਾਂ ਦੇ ਵਿੱਚ ਇਸੇ ਤਰ੍ਹਾਂ ਸੁਣਾਇਆ ਜਾਣਾ ਸੀ ਉਹ ਵੀ ਕਿਤੇ ਨਾ ਕਿਤੇ ਮਨਫੀ ਹੁੰਦਾ ਜਾ ਰਿਹਾ। ਮੈਂ ਵੀਰ ਜੀ ਨਾਲ ਗੱਲ ਕਰ ਰਿਹਾ ਸੀ ਕਿ ਹਰ ਸਾਲ ਸਾਨੂੰ ਉਹੀ ਕੁਛ ਸੁਣਨਾ ਪੈਂਦਾ, ਬਦਲਾਅ ਕੁਛ ਨਹੀਂ ਆ ਰਿਹਾ, ਨਵੀਂ ਖੋਜ ਕੋਈ ਨਹੀਂ ਹੋ ਰਹੀ। ਖੈਰ, ਗੁਰੂ ਤੇਗ ਬਹਾਦਰ ਸਾਹਿਬ ਗੁਰਤਾ ਗੱਦੀ ਦੇ ਉੱਪਰ ਬਰਾਸਮਾਨ ਨੇ,
ਮੈਂ ਬਹੁਤ ਸਾਰਾ ਸਕਿੱਪ ਕਰ ਰਿਹਾ ਕਿਉਂਕਿ ਸੀਮਤ ਵਕਤ ਦੇ ਵਿੱਚ ਅਸੀਂ ਕੁਛ ਅਹਿਮ ਗੱਲਾਂ ਨੂੰ ਕੁਛ ਅਹਿਮ ਨੁਕਤਿਆਂ ਨੂੰ ਸਮਝਣਾ। ਗੁਰੂ ਸਾਹਿਬ ਜਿਸ ਵੇਲੇ ਕੀਰਤਪੁਰ ਪਹੁੰਚੇ ਨੇ ਤਾਂ ਉੱਥੋਂ ਮਾਲਵੇ ਨੂੰ ਜਾਣ ਲੱਗੇ ਅਤੇ ਇਸ ਗੱਲ ਦਾ ਪਤਾ ਬਿਲਾਸਪੁਰ ਦੇ ਰਾਜੇ ਦੀ ਵਿਧਵਾ ਰਾਣੀ ਚੰਪਾ ਨੂੰ ਲੱਗਾ ਅਤੇ ਚੰਪਾ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆ ਗਈ। ਆ ਕੇ ਕਹਿੰਦੀ ਹੈ ਇਸ ਅਸਥਾਨ ਨੂੰ ਛੱਡ ਕੇ ਕਿਸੇ ਹੋਰ ਅਸਥਾਨ 'ਤੇ ਜਾ ਕੇ ਕੋਈ ਨਗਰ ਵਸਾਉਣਾ ਚਾਹੁੰਦੇ ਹੋ, ਮੈਂ ਤੁਹਾਨੂੰ ਇਹ ਬੇਨਤੀ ਕਰਦੀ ਹਾਂ ਕਿ ਮੈਂ ਆਪਣੀ ਰਿਆਸਤ ਦੀ ਜਗ੍ਹਾ ਤੁਹਾਨੂੰ ਦੇ ਦਿੰਦੀ ਹਾਂ, ਤੁਸੀਂ ਉਹ ਨਗਰ ਇੱਥੇ ਵਸਾ ਲਓ। ਪਰ ਗੁਰੂ ਸਾਹਿਬ ਦਾ ਜਵਾਬ ਕੀ ਹੈ, ਨਗਰ ਤਾਂ ਇੱਥੇ ਵਸਾਇਆ ਜਾ ਸਕਦਾ ਹੈ ਪਰ ਜਗ੍ਹਾ ਮੁਫਤ ਨਹੀਂ ਲਈ ਜਾ ਸਕਦੀ। ਗੁਰੂ ਨਾਨਕ ਦੇ ਦਰ ਦੀ ਮਰਿਆਦਾ ਹੈ ਕਿ ਭਾਵੇਂ ਗੁਰੂ ਨਾਨਕ ਸਾਹਿਬ ਨੇ ਕਰਤਾਰਪੁਰ ਵਸਾਇਆ, ਭਾਵੇਂ ਗੋਇੰਦਵਾਲ ਸਾਹਿਬ ਵਸਾਇਆ, ਭਾਵੇਂ ਖਡੂਰ ਸਾਹਿਬ ਵਸਾਇਆ, ਭਾਵੇਂ ਉਸ ਤੋਂ ਬਾਅਦ ਦੂਸਰਾ ਕਰਤਾਰਪੁਰ ਸਾਹਿਬ, ਚਾਹੇ ਕੀਰਤਪੁਰ ਸਾਹਿਬ, ਜਿੰਨੇ ਵੀ ਨਗਰ ਚਾਹੇ ਅੰਮ੍ਰਿਤਸਰ, ਜਿੰਨੇ ਵੀ ਨਗਰ ਗੁਰੂ ਸਾਹਿਬ ਨੇ ਵਸਾਏ ਨੇ ਉਸ ਜਗ੍ਹਾ ਦੀ ਕੀਮਤ ਤਾਰ ਕੇ ਖੈਰਾਤ ਦੇ ਵਿੱਚ ਕੁਛ ਨਹੀਂ ਲਿਆ। ਗੁਰੂ ਸਾਹਿਬ ਕਹਿੰਦੇ ਨੇ ਕਿ ਨਗਰ ਤਾਂ ਇੱਥੇ ਵਸਾਇਆ ਜਾ ਸਕਦਾ ਹੈ ਬਸ਼ਰਤੇ ਇਸ ਦੀ ਕੀਮਤ ਅਦਾ ਕੀਤੀ ਜਾਵੇਗੀ। ਉਸਨੇ ਇਹ ਚਾਰ ਪਿੰਡ ਸੀ ਔਰ ਇਹਨਾਂ ਦੇ ਵਿੱਚੋਂ ਵੱਡਾ ਪਿੰਡ ਸੀ ਮਾਖੋਵਾਲ, ਉਸ ਤੋਂ ਬਾਅਦ ਮਟੌਰ, ਲੋਧੀਪੁਰ ਔਰ ਚੌਥਾ ਪਿੰਡ ਸੀ ਸਹੋਤਾ। ਇਹਨਾਂ ਚਾਰ ਪਿੰਡਾਂ ਦੀ ਜ਼ਮੀਨ ਸੀ ਔਰ ਇਸ ਤੋਂ ਪਹਿਲਾਂ ਇਸ ਜ਼ਮੀਨ ਦੇ ਉੱਪਰ ਦੋ ਭਰਾਵਾਂ ਦਾ ਕਬਜ਼ਾ ਸੀ, ਮਾਖੇ ਖਾਨ ਅਤੇ ਮਾਟੇ ਖਾਨ ਦਾ। ਉਹਨਾਂ ਦੇ ਬਾਰੇ ਸਾਨੂੰ ਪਤਾ ਕੀ ਦੱਸਿਆ ਜਾਂਦਾ ਕਿ ਰਾਕਸ਼ਸ ਸੀਗੇ। ਇਹੀ ਪੜ੍ਹਾਇਆ ਜਾਂਦਾ ਉਹਨਾਂ ਸਾਖੀਆਂ ਦੇ ਵਿੱਚ ਕਿ ਇੱਕ ਰਾਕਸ਼ਸ ਦੀ ਜਗ੍ਹਾ ਸੀ ਅਤੇ ਗੁਰੂ ਸਾਹਿਬ ਨੇ ਉਸ ਰਾਕਸ਼ਸ ਨੂੰ ਖਤਮ ਕਰ ਦਿੱਤਾ ਅਤੇ ਉੱਥੇ ਜਿਹੜਾ ਸੀਗਾ ਚੱਕ ਨਾਨਕੀ ਨਾਮ ਦਾ ਨਗਰ ਵਸਾ ਦਿੱਤਾ, ਜਿਸ ਨੂੰ ਅੱਜ ਅਸੀਂ ਅਨੰਦਪੁਰ ਸਾਹਿਬ ਕਹਿੰਦੇ ਹਾਂ। ਬਿਲਕੁਲ ਇੰਝ ਨਹੀਂ ਹੈ। ਮਾਟੇ ਖਾਨ ਅਤੇ ਮਾਖੇ ਖਾਨ ਸੀ ਬੜੇ ਜ਼ੁਲਮੀ ਸੁਭਾਅ ਦੇ, ਪਰ ਗੁਰੂ ਸਾਹਿਬ ਦੇ ਨਗਰ ਵਸਾਉਣ ਤੋਂ ਪਹਿਲਾਂ ਹੀ ਉਹ ਦੁਨੀਆਂ ਤੋਂ ਜਾ ਚੁੱਕੇ ਸੀਗੇ। ਉਹ ਡਾਕੇ ਵਗੈਰਾ ਮਾਰਿਆ ਕਰਦੇ ਸੀ, ਲੋਕਾਂ ਨੂੰ ਤੰਗ ਕਰਿਆ ਕਰਦੇ ਸੀ। ਉਹਨਾਂ ਆਪਣੇ ਨਾਂ ਦੇ ਉੱਪਰ ਮਾਖੇ ਖਾਨ ਨੇ ਮਾਖੋਵਾਲ ਅਤੇ ਮਾਟੇ ਖਾਨ ਨੇ ਮਟੌਰ ਨਾਂ ਦੇ ਪਿੰਡ ਜ਼ਰੂਰ ਵਸਾਏ ਸੀ ਅਤੇ ਉਹਨਾਂ ਪਿੰਡਾਂ ਦੀ ਜ਼ਮੀਨ ਜਿਹੜੀ ਹੈ ਉਹ ਗੁਰੂ ਸਾਹਿਬ ਨੇ ਖਰੀਦੀ ਅਤੇ ਉਸ ਦਾ ਨਾਮ ਰੱਖਿਆ ਚੱਕ ਨਾਨਕੀ, ਜਿਸ ਨੂੰ ਅੱਜ ਅਸੀਂ ਅਨੰਦਪੁਰ ਸਾਹਿਬ ਜਾਣਦੇ ਹਾਂ। ਹੁਣ ਫਿਰ ਇੱਥੇ ਇੱਕ ਸਵਾਲ ਪੈਦਾ ਹੋ ਜਾਂਦਾ ਕਿ ਪਹਿਲਾ ਨਾਮ ਮਾਖੋਵਾਲ ਮੇਨ ਜਗ੍ਹਾ ਦਾ, ਜ਼ਮੀਨ ਚਾਰ ਪਿੰਡਾਂ ਦੀ, ਬਾਅਦ ਦੇ ਵਿੱਚ ਨਾਮ ਚੱਕ ਨਾਨਕੀ ਅਤੇ ਅੱਜ ਅਸੀਂ ਕਹਿੰਦੇ ਸ੍ਰੀ ਅਨੰਦਪੁਰ ਸਾਹਿਬ। ਇਹ ਦੋ ਨਾਵਾਂ ਦੀ ਤਬਦੀਲੀ ਗੁਰੂ ਸਾਹਿਬ ਦੇ ਜੀਵਨ ਕਾਲ ਦੇ ਵਿੱਚ ਹੀ ਆ ਜਾਂਦੀ ਹੈ। ਚੱਕ ਨਾਨਕੀ ਤੋਂ ਅਨੰਦਪੁਰ ਸਾਹਿਬ ਗੁਰੂ ਸਾਹਿਬ ਦੇ ਜੀਵਨ 'ਚ ਹੀ ਹੋ ਜਾਂਦਾ ਹੈ। ਕਾਰਨ ਬੜਾ ਅਹਿਮ ਹੈ ਕਿ ਜਿਸ ਵੇਲੇ ਪਟਨਾ ਸਾਹਿਬ ਤੋਂ 5.25 ਸਾਲ ਦੀ ਆਜੂ ਦੇ ਵਿੱਚ ਗੋਬਿੰਦ ਰਾਏ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ, ਜਦੋਂ ਆਪਣੇ ਪਿਤਾ ਜੀ ਨੂੰ ਮਿਲਣ ਪਟਨਾ ਸਾਹਿਬ ਤੋਂ ਵਾਇਆ ਲਖਨੌਰ ਹੁੰਦੇ ਹੋਏ ਚੱਕ ਨਾਨਕੀ ਪਹੁੰਚਦੇ ਨੇ ਅਤੇ ਕੀਰਤਪੁਰ ਸਾਹਿਬ ਤੋਂ ਜਦੋਂ ਅੱਗੋਂ ਆਉਂਦੇ ਨੇ ਅਤੇ ਪਿਤਾ ਅਤੇ ਪੁੱਤਰ ਦਾ ਮਿਲਾਪ ਹੁੰਦਾ ਹੈ। ਇੱਕ ਲੰਬੇ ਸਮੇਂ ਬਾਅਦ ਪਿਤਾ ਅਤੇ ਪੁੱਤਰ ਦਾ ਮਿਲਾਪ ਹੋਇਆ ਅਤੇ ਜਦੋਂ ਮਿਲਾਪ ਹੁੰਦਾ ਹੈ ਅਤੇ 5 ਸਾਲ ਦੇ ਬਾਲਕ ਗੁਰੂ ਤੇਗ ਬਹਾਦਰ ਸਾਹਿਬ ਆਪਣੇ ਪਿਤਾ ਨੂੰ ਗੋਬਿੰਦ ਰਾਏ ਜੀ ਆਨੰਦ ਸਾਹਿਬ ਦਾ ਪਾਠ ਸੁਣਾਉਂਦੇ ਨੇ ਅਤੇ ਪਾਤਸ਼ਾਹ ਗੱਲ ਦੇ ਨਾਲ ਲਾ ਕੇ ਕਹਿੰਦੇ ਨੇ ਕਿ ਜਿਸ ਧਰਤੀ 'ਤੇ ਮੇਰੇ ਛੋਟੇ ਜਿਹੇ ਪੁੱਤਰ ਨੇ ਆਨੰਦ ਸਾਹਿਬ ਦੀਆਂ ਪੌੜੀਆਂ ਸੁਣਾਈਆਂ ਨੇ ਉਸ ਜਗ੍ਹਾ ਦਾ ਨਾਮ ਅਨੰਦਪੁਰ ਹੋ ਗਿਆ। ਸੋ ਇਹ ਛੋਟੇ ਛੋਟੇ ਨੁਕਤੇ ਨੇ, ਇਹਨਾਂ ਨੂੰ ਸਮਝਣ ਦੀ ਬੜੀ ਲੋੜ ਹੈ। ਗੁਰੂ ਤੇਗ ਬਹਾਦਰ ਸਾਹਿਬ, ਇੱਕ ਹੋਰ ਨੁਕਤਾ ਸਾਂਝਾ ਕਰੀਏ। ਸਾਡੇ 10 ਗੁਰੂ ਸਾਹਿਬਾਨ, ਉਹਨਾਂ ਦੇ ਵਿੱਚੋਂ ਪਹਿਲੇ ਇੱਕ ਗੁਰੂ ਤੇਗ ਬਹਾਦਰ ਸਾਹਿਬ ਨੇ ਬਹਾਦਰ ਫਾਰਸੀ ਜ਼ਬਾਨ ਦੇ ਵਿੱਚੋਂ, ਬਾਕੀ ਕਿਸੇ ਗੁਰੂ ਸਾਹਿਬਾਨ ਦੇ ਤੇਗ ਸ਼ਬਦ ਵੀ ਫਾਰਸੀ ਦਾ ਹੈ ਔਰ ਬਹਾਦਰ ਸ਼ਬਦ ਵੀ ਫਾਰਸੀ ਦਾ ਹੈ। ਖੈਰ, ਗੁਰੂ ਸਾਹਿਬ ਨੇ ਉੱਥੇ ਨਗਰ ਵਸਾ ਦਿੱਤਾ ਅਤੇ ਹਿੰਦੁਸਤਾਨ ਦਾ ਉਸ ਵੇਲੇ ਬਾਦਸ਼ਾਹ ਹੈ ਔਰੰਗਜ਼ੇਬ। ਗੁਰੂ ਸਾਹਿਬ ਦੇ ਕੋਲ ਇੱਕ ਸੱਯਦ ਮੂਸੇ ਖਾਨ ਆਉਂਦਾ ਹੈ। ਸੱਯਦ ਮੂਸੇ ਖਾਨ ਰੋਪੜ ਦਾ ਰਹਿਣ ਵਾਲਾ ਸੀ, ਸੱਯਦ ਪਰਿਵਾਰ ਦੇ ਵਿੱਚੋਂ ਸੀ।
ਅਤੇ ਸੱਯਦ ਉਸਨੂੰ ਮੂਸਾ ਰੋਪੜੀ ਵੀ ਕਹਿੰਦੇ ਨੇ ਕਿ ਉਹ ਰੋਪੜ ਦਾ ਰਹਿਣ ਵਾਲਾ ਸੀ, ਮੂਸੇ ਖਾਨ ਨਾਮ ਸੀ। ਉਹ ਆ ਕੇ ਗੁਰੂ ਸਾਹਿਬ ਨੇ ਇੱਕ ਸਵਾਲ ਕਰਦਾ ਅਤੇ ਸ਼ੰਕਾ ਵੀ ਕਰਦਾ। ਕਈ ਵਾਰੀ ਹੁੰਦਾ ਹੈ ਕਿਸੇ ਗੱਲ ਪ੍ਰਤੀ ਸਾਡੇ ਮਨ 'ਚ ਵੀ ਸ਼ੱਕ ਹੁੰਦਾ ਹੈ, ਉਹ ਆ ਕੇ ਸ਼ੱਕ ਪਤਾ ਸ਼ੰਕਾ ਕੀ ਜ਼ਾਹਰ ਕਰਦਾ ਹੈ, ਸਿੱਖਾਂ ਦੇ ਵਿੱਚ ਗੱਲ ਕਰਦਾ ਹੈ। ਕਹਿੰਦਾ ਗੁਰੂ ਸਿੱਖਾਂ ਦਾ, ਗੁਰੂ ਨਾਨਕ ਦੀ ਗੱਦੀ ਦਾ ਵਾਰਸ, ਤੁਸੀਂ ਕਹਿੰਦੇ ਹੋ ਬੜੇ ਤਿਆਗੀ ਨੇ, ਤੁਸੀਂ ਕਹਿੰਦੇ ਹੋ ਕਿ ਬੜੀਆਂ ਦਾਤਾਂ ਬਖਸ਼ਣ ਵਾਲੇ ਨੇ, ਅਤੇ ਫਿਰ ਅਨੰਦਪੁਰ ਸਾਹਿਬ ਦੇ ਵਿੱਚ ਇੰਨੀਆਂ ਵੱਡੀਆਂ ਇਮਾਰਤਾਂ ਦੀ ਉਸਾਰੀ ਕਿਉਂ ਕਰਾਈ ਜਾ ਰਹੀ ਹੈ? ਇਹ ਤਾਂ ਮਾਇਆ ਦਾ ਪ੍ਰਗਟਾਵਾ ਹੈ ਨਾ ਕਿ ਅਨੰਦਪੁਰ ਸਾਹਿਬ ਦੇ ਵਿੱਚ ਇਮਾਰਤਾਂ, ਮਕਾਨ, ਸਰਾਵਾਂ ਬਣਾ ਦੇਣੀਆਂ ਉਹਨਾਂ ਸਮਿਆਂ ਦੇ ਵਿੱਚ, ਜੇ ਗੁਰੂ ਸਾਹਿਬ ਤਿਆਗੀ ਨੇ ਤਾਂ ਗੁਰੂ ਸਾਹਿਬ ਇਸ ਪਦਾਰਥਵਾਦ ਦਾ ਵਿਖਾਵਾ ਕਿਉਂ ਕਰ ਰਹੇ ਨੇ? ਕਿਉਂਕਿ ਅੱਜ ਵੀ ਹੁੰਦਾ ਨਾ ਦੁਨੀਆਂ 'ਤੇ, ਅੱਜ ਵੀ ਨੇ ਸਾਡੇ ਸਮਾਜ 'ਚ ਬਹੁਤ ਸਾਰੇ ਐਸੇ ਬਾਬੇ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਤਾਂ ਗੁਰੂ ਸਾਹਿਬ ਦੇ ਨਾਂ ਦੇ ਉੱਪਰ ਭਵਨ ਬਣਾਇਆ, ਰਿਹਾਇਸ਼ ਤਾਂ ਆਪਣੀ ਹੁੰਦੀ ਹੈ ਨਾ। ਪਰ ਉਹ ਜਦੋਂ ਮੂਸਾ ਖਾਨ ਗੁਰੂ ਸਾਹਿਬ ਦੇ ਦਰਬਾਰ 'ਚ ਆਉਂਦਾ ਹੈ ਅਤੇ ਆਪਣੇ ਮਨ ਦਾ ਸ਼ੰਕਾ ਜ਼ਾਹਰ ਕਰਦਾ ਹੈ ਨਾ, ਅਤੇ ਗੁਰੂ ਸਾਹਿਬ ਉਸਨੂੰ ਕੁਛ ਸ਼ਬਦਾਂ ਦੇ ਵਿੱਚ ਸਮਝਾਉਂਦੇ ਨੇ, ਜਿਹੜੇ ਸ਼ਬਦਾਂ 'ਚ ਗੁਰੂ ਸਾਹਿਬ ਸਮਝਾਉਂਦੇ ਨੇ ਉਹ ਉਹਦੀ ਸਮਝ ਤੋਂ ਬਾਹਰ ਹੈ। ਕਈ ਵਾਰੀ ਹੁੰਦਾ ਹੈ ਨਾ ਕੋਈ ਗੱਲ ਸਾਡੀ ਸਮਝ ਤੋਂ ਬਾਹਰ ਹੁੰਦੀ ਹੈ। ਉਹ ਕਹਿੰਦਾ ਕਿ ਨਹੀਂ, ਮੈਂ ਮੁਤਫਿਕ ਨਹੀਂ ਹਾਂ, ਤੁਸੀਂ ਮੈਨੂੰ ਸੈਟਿਸਫਾਈ ਨਹੀਂ ਕਰ ਸਕੇ। ਅਤੇ ਪਾਤਸ਼ਾਹ ਕਹਿੰਦੇ ਨੇ ਕੁਝ ਚਿਰ ਆਰਾਮ ਕਰ, ਤੇਰੇ ਆਰਾਮ ਕਰਨ ਤੋਂ ਬਾਅਦ ਤੇਰੇ ਸ਼ੰਕੇ ਦਾ ਜ਼ਰੂਰ ਹੀ ਨਿਵਾਰਨ ਹੋ ਜਾਏਗਾ। ਉਹ ਆਰਾਮ ਕਰਨ ਦੇ ਵਾਸਤੇ ਦੁਪਹਿਰ ਨੂੰ ਬੈਠ ਜਾਂਦਾ ਹੈ। ਕਈ ਵਾਰੀ ਤੁਸੀਂ ਵੇਖਦੇ ਹੋ ਨਾ ਕਿ ਅਵਚੇਤਨ ਮਨ ਦੇ ਵਿੱਚ ਜਿਹੜੇ ਸਾਡੇ ਖਿਆਲ ਚੱਲ ਰਹੇ ਹੁੰਦੇ ਮਨ ਦੇ ਵਿੱਚ, ਜਿਹੜੇ ਅਨਕੋਨਸ਼ੀਅਸ ਮਾਇੰਡ ਦੇ ਵਿੱਚ ਹੁੰਦੇ ਆ, ਅਸੀਂ ਸੌਂ ਜਾਂਦੇ ਹਾਂ ਅਤੇ ਸੁਪਨੇ ਦੇ ਰੂਪ ਦੇ ਵਿੱਚ ਤਕਰੀਬਨ ਸਾਡੇ ਮਨ 'ਚ ਉਹੀ ਚੱਲ ਰਹੇ ਹੁੰਦੇ ਆ। ਬਹੁਤ ਵਾਰੀ ਹੁੰਦਾ ਹੈ ਕਿਸੇ ਲੈਕਚਰ ਦੀ ਤਿਆਰੀ ਕਰ ਰਹੇ ਹੁੰਦੇ ਹਾਂ ਅਤੇ ਸੌਣ ਲੱਗਿਆਂ ਵੀ ਦਿਮਾਗ 'ਚ ਉਹੀ ਗੱਲ ਹੁੰਦੀ ਹੈ ਕਿ ਆਹ ਕਿਤਾਬ ਪੜ੍ਹਨੀ ਹੈ, ਅਤੇ ਉਹੀ ਗੱਲਾਂ ਤੁਹਾਡੇ ਦਿਮਾਗ 'ਚ ਘੁੰਮਦੀਆਂ ਨੇ। ਉਹ ਅਵਚੇਤਨ ਮਨ ਜਿਹੜਾ ਹੈ, ਜਦੋਂ ਅਰਧਚੇਤਨ ਸੱਤਾ 'ਚ ਜਾਂਦਾ, ਜਿਸ ਨੂੰ ਅਸੀਂ ਅਨਕੋਨਸ਼ੀਅਸਨੈਸ ਕਹਿੰਦੇ ਹਾਂ, ਤਾਂ ਉਹਦੇ ਵਿੱਚ ਉਹੀ ਗੱਲਾਂ ਜਿਹੜੀਆਂ ਸੁਪਨੇ ਬਣ ਕੇ ਆ ਸਾਹਮਣੇ ਆ ਜਾਂਦੀਆਂ ਨੇ। ਤੁਸੀਂ ਸਿਗਮੰਡ ਫ੍ਰਾਇਡ ਨੂੰ ਜਦੋਂ ਡ੍ਰੀਮਸ ਦੇ ਬਾਰੇ ਪੜ੍ਹੋਗੇ ਤਾਂ ਬਹੁਤ ਸਾਰੀਆਂ ਇਹਦੀਆਂ ਕਿਸਮਾਂ ਤੁਹਾਡੇ ਸਾਹਮਣੇ ਆ ਜਾਣਗੀਆਂ। ਖੈਰ, ਉਹਨੂੰ ਇੱਕ ਸੁਪਨਾ ਆਉਂਦਾ ਹੈ, ਕਿਉਂਕਿ ਮਨ ਦੇ ਵਿੱਚ ਸਵਾਲ ਇਹ ਹੈ ਨਾ, ਸੁਪਨਾ ਆਉਂਦਾ ਹੈ ਕਿ ਮੈਂ ਮਰ ਕੇ ਸਵਰਗ ਚਲਾ ਗਿਆ, ਅਤੇ ਕਹਿੰਦਾ ਸਵਰਗ ਦੇ ਵਿੱਚ ਮੇਰੇ ਜਾਣ ਤੋਂ ਪਹਿਲਾਂ ਇੱਕ ਸ਼ੇਰ ਬੈਠਾ, ਅਤੇ ਕਹਿੰਦਾ ਮੈਂ ਸ਼ੇਰ ਨੂੰ ਸਵਾਲ ਕੀਤਾ ਵੀ ਤੂੰ ਤਾਂ ਮਨੁੱਖ ਨਹੀਂ, ਤੂੰ ਸਵਰਗ ਦੇ ਵਿੱਚ ਕਿਵੇਂ? ਅਤੇ ਕਹਿੰਦਾ ਸ਼ੇਰ ਜਵਾਬ ਦਿੰਦਾ ਹੈ ਕਿ ਇੱਕ ਦਿਨ ਬਾਰਿਸ਼ ਹੋ ਰਹੀ ਸੀ, ਮੈਂ ਸ਼ਿਕਾਰ ਕੀਤਾ, ਮੈਂ ਸ਼ਿਕਾਰ ਕਰਕੇ ਜਦੋਂ ਵਾਪਸ ਆਇਆ ਆਪਣੀ ਗੁਫਾ ਦੇ ਵਿੱਚ, ਅਤੇ ਉਸੇ ਹੀ ਬਾਰਿਸ਼ ਤੋਂ ਬਚਣ ਦੇ ਵਾਸਤੇ ਦੋ ਵਿਅਕਤੀ ਮੇਰੀ ਗੁਫਾ ਦੇ ਵਿੱਚ ਬੈਠੇ ਸੀ। ਕਹਿੰਦਾ ਮੈਨੂੰ ਮਾਸ ਦੀ ਲੋੜ ਨਹੀਂ ਸੀ, ਮੈਂ ਉਹਨਾਂ ਨੂੰ ਮਾਰਨਾ ਜਾਂ ਖਾਣਾ ਨਹੀਂ ਸੀ ਚਾਹੁੰਦਾ, ਪਰ ਮੈਨੂੰ ਇਹ ਪਤਾ ਸੀ ਕਿ ਜੇਕਰ ਮੈਂ ਗੁਫਾ ਦੇ ਅੰਦਰ ਗਿਆ ਤਾਂ ਇਹ ਡਰ ਕੇ ਜਾਂ ਤਾਂ ਭੱਜ ਜਾਣਗੇ ਅਤੇ ਜਾਂ ਕਿਸੇ ਦਾ ਨੁਕਸਾਨ ਹੋ ਜਾਵੇਗਾ। ਕਹਿੰਦਾ ਸਾਰੀ ਰਾਤ ਉਹ ਗੁਫਾ ਦੇ ਅੰਦਰ ਰਹੇ ਅਤੇ ਮੈਂ ਸਾਰੀ ਰਾਤ ਗੁਫਾ ਦੇ ਬਾਹਰ ਰਿਹਾ, ਉਸ ਬਰਸਾਤ ਦੇ ਨਾਲ ਮੇਰੀ ਮੌਤ ਹੋ ਗਈ ਅਤੇ ਮੈਨੂੰ ਸਵਰਗ ਮਿਲ ਗਿਆ। ਹੁਣ ਜਦੋਂ ਉਹਦੀ ਅੱਖ ਖੁੱਲ੍ਹਦੀ ਹੈ ਨਾ, ਅਤੇ ਪਾਤਸ਼ਾਹ ਕਹਿੰਦੇ ਨੇ ਕਿ ਮੂਸਾ ਕੁਛ ਲੱਗੀ ਸਮਝ? ਕਹਿੰਦਾ ਹਾਂ ਪਾਤਸ਼ਾਹ, ਹੁਣ ਸਮਝ ਲੱਗ ਗਈ ਹੈ ਕਿ ਇਹ ਜੋ ਕੁਛ ਉਸਾਰਿਆ ਜਾ ਰਿਹਾ ਇਹ ਆਪਣੇ ਵਾਸਤੇ ਨਹੀਂ, ਤੁਸੀਂ ਤਾਂ ਸਮਰਪਣ ਦੇ ਵਾਸਤੇ ਬਾਹਰ ਹੀ ਰਹਿਣਾ, ਇਹ ਤਾਂ ਸੰਗਤ ਦੇ ਵਾਸਤੇ, ਇਹ ਤਾਂ ਕਿਸੇ ਹੋਰ ਦੇ ਵਾਸਤੇ। ਜਦੋਂ ਮੂਸੇ ਖਾਨ ਜਿਹੜਾ ਉਹ ਗੁਰੂ ਸਾਹਿਬ ਤੋਂ ਪੂਰੀ ਤਰ੍ਹਾਂ ਦੇ ਨਾਲ ਸੰਤੁਸ਼ਟ ਹੋ ਜਾਂਦਾ, ਅਤੇ ਉਹਦਾ ਇੱਕ ਚੇਲਾ ਸੀ, ਉਹ ਇਸ ਇਤਿਹਾਸ ਦੀ ਇੱਕ ਅਹਿਮ ਲੜੀ ਹੈ, ਉਹ ਸੀ ਤਰਬੀਅਤ ਖਾਨ ਦਾ ਬੇਟਾ ਸੈਦ ਮੁਹੰਮਦ ਦੀਨ। ਤੁਹਾਨੂੰ ਕਿਤੇ ਪਟਿਆਲੇ ਜਾਣ ਦਾ ਮੌਕਾ ਮਿਲੇ, ਪਟਿਆਲੇ ਯੂਨੀਵਰਸਿਟੀ ਦੇ ਕੋਲ ਇੱਕ ਕਿਲ੍ਹਾ ਹੈ ਜਿੱਥੇ ਹੁਣ ਕਮਾਂਡਰ ਟ੍ਰੇਨਿੰਗ ਸੈਂਟਰ ਵੀ ਹੈ, ਬਹਾਦਰਗੜ੍ਹ, ਕਿਲ੍ਹਾ ਬਹਾਦਰਗੜ੍ਹ, ਅੱਜ ਉਸਦਾ ਨਾਮ ਬਹਾਦਰਗੜ੍ਹ ਹੈ, ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ ਦੇ ਉੱਪਰ। ਪਰ ਕਦੀ ਉਸਦਾ ਨਾਮ ਸੀ ਸੈਫਗੜ੍ਹ, ਸੈਫ ਮੁਹੰਮਦ ਦੇ ਨਾਮ ਦੇ ਉੱਪਰ। ਹੁਣ ਇਹ ਜਿਹੜਾ ਸੈਫ ਖਾਨ ਹੈ, ਇਹ ਗੁਰੂ ਸਾਹਿਬ ਦਾ ਸ਼ਰਧਾਲੂ ਇਸ ਕਰਕੇ ਬਣ ਜਾਂਦਾ ਕਿ ਉਹ ਮੂਸਾ ਖਾਨ ਸੱਯਦ ਦਾ ਮੁਰੀਦ ਸੀ, ਉਹ ਗੁਰੂ ਸੈਫ ਖਾਨ ਹੈ, ਇਹ ਤਰਬੀਅਤ ਖਾਨ ਦਾ ਬੇਟਾ ਸੀ। ਤਰਬੀਅਤ ਖਾਨ ਜਿਹੜਾ ਇਹ ਸ਼ਾਹਜਹਾਨ ਦਾ ਜਰਨੈਲ ਸੀ, ਜਹਾਂਗੀਰ ਦੇ ਸਮੇਂ ਵੀ ਰਿਹਾ, ਸ਼ਾਹਜਹਾਨ ਦੇ ਸਮੇਂ ਵੀ ਰਿਹਾ, ਔਰ ਇਸਨੂੰ ਫਕੀਰੁੱਲਾ ਵੀ ਕਿਹਾ ਜਾਂਦਾ ਸੀ ਤਰਬੀਅਤ ਖਾਨ ਨੂੰ, ਕਿਉਂਕਿ ਇਹ ਸੀ ਤਾਂ ਮੁਸਲਮਾਨ। ਵੇਖੋ ਹਰ ਧਰਮ ਦੇ ਵਿੱਚ, ਹਰ ਸਮਾਜ ਦੇ ਵਿੱਚ ਚੰਗੇ ਲੋਕ ਵੀ ਹੁੰਦੇ ਨੇ ਅਤੇ ਮਾੜੇ ਲੋਕ ਵੀ ਹੁੰਦੇ ਨੇ।
ਜਿਹੜਾ ਤਰਬੀਅਤ ਖਾਨ ਸੀ ਇਸ ਦੀ ਇੱਕ ਖੂਬੀ ਸੀ ਕਿ ਰਾਜਾ ਕੋਈ ਵੀ ਮਾੜਾ ਕੰਮ ਕਰਨ ਲੱਗਦਾ ਸੀ ਨਾ ਇਹ ਰੋਕ ਦਿੰਦਾ ਸੀ ਕਿ ਨਹੀਂ ਤੁਹਾਨੂੰ ਆਹ ਕੰਮ ਨਹੀਂ ਕਰਨਾ ਚਾਹੀਦਾ ਤੇ ਉਹਦੇ ਵਾਸਤੇ ਕਈ ਵਾਰੀ ਇਹਨੂੰ ਅਹੁਦੇ ਤੋਂ ਹਟਾ ਵੀ ਦਿੱਤਾ ਜਾਂਦਾ ਸੀ ਇਹ ਫਿਰ ਵੀ ਕੋਈ ਪ੍ਰੋਟੈਸਟ ਨਹੀਂ ਸੀ ਕਰਦਾ ਇਹ ਚੁੱਪਚਾਪ ਆਪਣੇ ਪਿੰਡ ਵਾਪਸ ਚਲਾ ਜਾਂਦਾ ਸੀ ਦੁਬਾਰਾ ਇਸ ਨੂੰ ਬੁਲਾ ਲਿਆ ਜਾਂਦਾ ਸੀ ਕਿਉਂਕਿ ਇਹਦੀ ਕਹੀ ਗੱਲ ਸੱਚੀ ਹੁੰਦੀ ਸੀ ਕਿ ਬੜੇ ਚੰਗੇ ਸੁਭਾਅ ਦਾ ਨੇਕ ਨੀਤ ਸੁਭਾਅ ਦਾ ਸੀ ਇਹਦਾ ਬੇਟਾ ਸੀ ਸੈਫ ਮੁਹੰਮਦ ਦੀਨ ਜਿਸ ਨੂੰ ਸੈਫ ਖਾਨ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਤੇ ਉਸ ਨੇ ਪਟਿਆਲੇ ਦੇ ਕੋਲ ਇੱਕ ਨਗਰ ਵਸਾ ਲਿਆ ਸੈਫਗੜ੍ਹ ਜਿਸ ਨੂੰ ਅੱਜ ਬਹਾਦਰਗੜ੍ਹ ਕਹੀਏ ਜਿਹੜਾ ਸੈਫੂਦੀਨ ਸੀ ਇਹ ਕਸ਼ਮੀਰ ਦਾ ਗਵਰਨਰ ਸੀ ਹੁਣ ਤੁਹਾਨੂੰ ਇਸ ਘਟਨਾਕ੍ਰਮ ਨੂੰ ਸਮਝ ਲੱਗ ਜਾਵੇਗੀ ਕਿ ਜਦੋਂ ਔਰੰਗਜ਼ੇਬ ਇਹ ਗੱਲ ਕਹਿੰਦਾ ਹੈ ਕਿ ਸਾਰੇ ਹਿੰਦੁਸਤਾਨ ਦੇ ਜਿੰਨੇ ਵੀ ਹਿੰਦੂ ਨੇ ਉਹਨਾਂ ਨੂੰ ਦੀਨੇ ਇਸਲਾਮ ਦੇ ਵਿੱਚ ਲਿਆ ਕੇ ਦਾਰੁਲ ਹਰਬ ਤੋਂ ਦਾਰੁਲ ਇਸਲਾਮ ਦੇ ਵਿੱਚ ਤਬਦੀਲ ਕੀਤਾ ਜਾਵੇ ਤੇ ਕਸ਼ਮੀਰ ਦਾ ਗਵਰਨਰ ਬਦਲਣਾ ਕਿਉਂ ਪੈਂਦਾ ਹੈ ਹੁਣ ਤੁਹਾਨੂੰ ਇਸ ਗੱਲ ਦੀ ਸਮਝ ਲੱਗੇਗੀ ਕਿਉਂਕਿ ਜਦੋਂ ਪਹਿਲੀ ਵਾਰੀ ਔਰੰਗਜ਼ੇਬ ਨੇ ਇਹ ਫਰਮਾਨ ਜਾਰੀ ਕੀਤਾ ਤੇ ਉਦੋਂ ਕਸ਼ਮੀਰ ਦਾ ਗਵਰਨਰ ਸੈਫ ਖਾਨ ਸੀ ਜਿਹੜਾ ਗੁਰੂ ਘਰ ਦਾ ਸ਼ਰਧਾਲੂ ਸੀ ਉਸਨੇ ਇਨਕਾਰ ਕਰ ਦਿੱਤਾ ਕਿ ਨਹੀਂ ਕਿਸੇ ਦੀ ਮਰਜ਼ੀ ਹੈ ਕੋਈ ਕਿਸੇ ਵੀ ਧਰਮ ਨੂੰ ਤਸਲੀਮ ਕਰ ਲਵੇ ਪਰ ਜ਼ੋਰ ਜ਼ਬਰਦਸਤੀ ਕਰਕੇ ਕਿਸੇ ਨੂੰ ਦੂਜੇ ਧਰਮ ਦੇ ਵਿੱਚ ਨਹੀਂ ਲਿਆਂਦਾ ਜਾ ਸਕਦਾ ਇਸ ਸੈਫ ਖਾਨ ਦਾ ਨਾਮ ਗੁਰੂ ਤੇਗ ਬਹਾਦਰ ਸਾਹਿਬ ਦੇ ਹੱਥ ਲਿਖਤ ਹੁਕਮਨਾਮਿਆਂ 'ਚ ਵੀ ਮਿਲਦਾ ਹੈ ਜਦੋਂ ਗੁਰੂ ਸਾਹਿਬ ਪੰਜਾਬ ਤੋਂ ਬਾਹਰ ਪੂਰਬ ਦੇ ਇਲਾਕੇ 'ਚ ਗਏ ਨੇ ਤਾਂ ਉਸ ਵੇਲੇ ਉਹ ਆਪਣੇ ਇੱਕ ਸਿੱਖ ਨੂੰ ਹੁਕਮਨਾਮਾ ਪਤਾ ਕੀ ਕਹਿੰਦੇ ਨੇ ਕਿ ਸੈਫ ਖਾਨ ਦੇ ਘਰ ਜਾਣਾ ਹੈ ਮੇਰਾ ਸਿੱਖ ਹੈ ਬੜਾ ਪਿਆਰ ਕਰਦਾ ਹੈ ਅਤੇ ਉਹਦੇ ਵਾਸਤੇ ਸੁੰਦਰ ਬਰਤਨ ਜਿਨ੍ਹਾਂ ਦੇ ਉੱਪਰ ਕਲਾਕਾਰੀ ਹੋਈ ਹੋਵੇ ਮੀਨਾਕਾਰੀ ਹੋਈ ਹੋਵੇ ਉਹਨੂੰ ਤੋਹਫੇ ਵਿੱਚ ਜਾਣ ਲੈ ਕੇ ਜਾਣ ਵਾਸਤੇ ਮੈਨੂੰ ਕੁਛ ਸੁੰਦਰ ਬਸਤਰ ਭੇਟਾ ਕਰਨੇ ਕਿਉਂਕਿ ਮੈਂ ਸੈਫ ਖਾਨ ਨੂੰ ਮਿਲਣ ਜਾਣਾ ਔਰ ਗੁਰੂ ਸਾਹਿਬ ਮਿਲੇ ਵੀ ਗੁਰੂ ਸਾਹਿਬ ਸੈਫ ਖਾਨ ਨੂੰ ਮਿਲਣ ਵੀ ਗਏ ਔਰ ਗੁਰੂ ਸਾਹਿਬ ਦੇ ਹੁਕਮਨਾਮਿਆਂ ਦੇ ਵਿੱਚ ਇੱਕ ਘੋੜੇ ਦੇ ਨਾਮ ਦਾ ਜ਼ਿਕਰ ਆਉਂਦਾ ਹੈ ਜਿਹੜੇ ਹੱਥ ਲਿਖਤ ਹੁਕਮਨਾਮੇ ਅੱਜ ਵੀ ਸਿੱਖ ਲਾਇਬ੍ਰੇਰੀਆਂ ਦੇ ਵਿੱਚ ਸਾਡੇ ਅਜਾਇਬ ਘਰਾਂ ਦੇ ਵਿੱਚ ਔਰ ਜਿਹੜੀਆਂ ਸਾਡੀਆਂ ਕਿਤਾਬਾਂ ਦੇ ਵਿੱਚ ਗੁਰੂ ਸਾਹਿਬ ਦੇ ਹੱਥ ਲਿਖਤ ਮਿਲਦੇ ਨੇ ਉਹਨਾਂ ਦੇ ਵਿੱਚ ਇੱਕ ਘੋੜੇ ਦੇ ਨਾਮ ਦਾ ਜ਼ਿਕਰ ਹੁੰਦਾ ਸ੍ਰੀ ਧਰ ਘੋੜੇ ਦਾ ਨਾਮ ਹੈ ਜਦੋਂ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਸੈਫਗੜ੍ਹ ਆ ਕੇ ਸੈਫ ਖਾਨ ਨੂੰ ਮਿਲਦੇ ਨੇ ਅਤੇ ਉਸ ਨੇ ਆਪਣਾ ਸਭ ਤੋਂ ਕੀਮਤੀ ਘੋੜਾ ਗੁਰੂ ਸਾਹਿਬ ਨੂੰ ਭੇਟ ਕੀਤਾ ਸੀ ਜਿਸ ਦਾ ਨਾਮ ਸੀ ਸ੍ਰੀ ਧਰ ਅਤੇ ਜਦੋਂ ਗੁਰੂ ਸਾਹਿਬ ਪੂਰਬ ਜਾ ਰਹੇ ਨੇ ਅਤੇ ਬਨਾਰਸ ਦੇ ਕੋਲ ਜਾ ਕੇ ਇਹ ਘੋੜਾ ਬਿਮਾਰ ਹੋ ਗਿਆ ਇਸ ਨੂੰ ਇੱਕ ਗੁਰਸਿੱਖ ਦੇ ਘਰ ਛੱਡਿਆ ਗਿਆ ਅਤੇ ਉਸ ਗੁਰਸਿੱਖ ਦੇ ਨਾਮ ਗੁਰੂ ਸਾਹਿਬ ਦਾ ਹੁਕਮਨਾਮਾ ਹੈ ਚਿੱਠੀ ਹੈ ਕਿ ਸ੍ਰੀ ਧਰ ਕਾ ਖਿਆਲ ਰੱਖਣਾ ਅਲੂਫਾ ਸ੍ਰੀ ਧਰ ਕੋ ਦੇਣਾ ਅਲੂਫੇ ਦਾ ਭਾਵ ਹੁੰਦਾ ਵਿਸ਼ੇਸ਼ ਧਿਆਨ ਖਾਸ ਅਟੈਨਸ਼ਨ ਵੀ ਤੇਰੇ ਘਰ ਦੇ ਵਿੱਚ ਮੈਂ ਆਪਣਾ ਬਿਮਾਰ ਘੋੜਾ ਛੱਡ ਕੇ ਜਾ ਰਿਹਾ ਇਸ ਵੱਲ ਖਾਸ ਤਵੱਜੋ ਦੇਣੀ ਅਤੇ ਜਦੋਂ ਇਹ ਠੀਕ ਹੋਵੇ ਤਾਂ ਸੰਗਤ ਦੇ ਵਿੱਚ ਪਹੁੰਚਾ ਦੇਣਾ ਸੋ ਉਹ ਜਿਹੜਾ ਘੋੜਾ ਉਹ ਸੈਫ ਖਾਨ ਨੇ ਸੈਫ ਖਾਨ ਨੂੰ ਕਸ਼ਮੀਰ ਦੀ ਗਵਰਨਰੀ ਤੋਂ ਹਟਾ ਦਿੱਤਾ ਗਿਆ ਅਤੇ ਕਸ਼ਮੀਰ ਦੇ ਅਗਲੇ ਗਵਰਨਰ ਦਾ ਨਾਮ ਆਉਂਦਾ ਸ਼ੇਰ ਅਫਗਨ ਦਰਅਸਲ ਇਹ ਵੀ ਸਾਡੀ ਤਾਰੀਖ ਦੇ ਵਿੱਚ ਗਲਤ ਲਿਖਿਆ ਜਦੋਂ ਤੁਸੀਂ ਇਸਲਾਮੀ ਤਾਰੀਖ ਦੇ ਵਿੱਚ ਔਰੰਗਜ਼ੇਬ ਦੇ ਸਮੇਂ ਕਸ਼ਮੀਰ ਦੇ ਗਵਰਨਰਾਂ ਦੇ ਨਾਮ ਪੜ੍ਹੋਗੇ ਫੌਜਦਾਰਾਂ ਦੇ ਨਾਮ ਪੜ੍ਹੋਗੇ ਵਿੱਚ ਸ਼ੇਰ ਅਫਗਨ ਨਾਮ ਹੀ ਨਹੀਂ ਆਵੇਗਾ ਕਿੱਥੇ ਭੁਲੇਖਾ ਲੱਗਾ ਉਸ ਗੱਲ ਦਾ ਉਸ ਗੱਲ ਦਾ ਭੁਲੇਖਾ ਇੱਥੇ ਲੱਗਾ ਕਿ ਜਿਹੜਾ ਸ਼ੇਰ ਅਫਗਨ ਹੈ ਇਹ ਖਿਤਾਬ ਹੁੰਦਾ ਨਾ ਕਿ ਨਾਮ ਹੁੰਦਾ ਜਿਸ ਤਰ੍ਹਾਂ ਅੱਜ ਤੁਸੀਂ ਕਿਸੇ ਨੂੰ ਪਦਮ ਸ਼੍ਰੀ ਦੇ ਦਿਓ ਹੁਣ ਤਾਂ ਨੱਚਣ ਗਾਉਣ ਵਾਲਿਆਂ ਨੂੰ ਵੀ ਦੇ ਜਾਂਦੇ ਨੇ ਖੈਰ ਪਦਮ ਸ਼੍ਰੀ ਨਾਮ ਨਹੀਂ ਹੈ ਇਹ ਖਿਤਾਬ ਹੈ ਅਫਗਾਨ ਦਾ ਸ਼ੇਰ ਇਹ ਖਿਤਾਬ ਹੈ ਬਹਾਦਰ ਵਿਅਕਤੀ ਨੂੰ ਦਿੱਤਾ ਜਾਂਦਾ ਸੀ ਸੋ ਇਸ ਦਾ ਅਸਲ ਜਿਹੜਾ ਨਾਮ ਹੈ ਉਹ ਇਫਤਿਖਾਰ ਖਾਨ ਹੈ ਇਫਤਿਖਾਰ ਖਾਨ ਬੜਾ ਜ਼ਾਲਮ ਆਦਮੀ ਸੀ ਸੋ ਜਦੋਂ ਔਰੰਗਜ਼ੇਬ ਨੇ ਇਹ ਫਰਮਾਨ ਜਾਰੀ ਕਰ ਦਿੱਤਾ ਕਿ ਦਾਰੁਲ ਹਰਬ ਤੋਂ ਦਾਰੁਲ ਇਸਲਾਮ ਦੇ ਵਿੱਚ ਤਬਦੀਲ ਕੀਤਾ ਜਾਵੇ ਤਾਂ ਉਸ ਵੇਲੇ ਇਫਤਿਖਾਰ ਖਾਨ ਨੇ ਇਹ ਫਰਮਾਨ ਜਾਰੀ ਕਰ ਦਿੱਤਾ ਕਿ ਜਿਹੜਾ ਵੀ ਦੀਨੇ ਇਸਲਾਮ ਦੇ ਵਿੱਚ ਆਵੇਗਾ ਉਹਦੀ ਜਾਨ ਬਚ ਸਕਦੀ ਹੈ ਜਿਹੜਾ ਦੀਨੇ ਇਸਲਾਮ ਦੇ ਵਿੱਚ ਨਹੀਂ ਆਵੇਗਾ ਉਸਦਾ ਜਨਤਕ ਤੌਰ 'ਤੇ ਕਤਲ ਕੀਤਾ ਜਾਵੇਗਾ
ਇਹ ਲੰਬਾ ਸਮਾਂ ਇੱਕ ਵਾਰਤਾਲਾਪ ਚੱਲਦੀ ਰਹੀ ਹੈ। ਇਹ ਕੋਈ ਫਰਮਾਨ ਇੱਕ ਅੱਧੇ ਦਿਨ 'ਚ ਜਾਰੀ ਨਹੀਂ ਹੋਇਆ ਅਤੇ ਇੱਕ ਅੱਧੇ ਦਿਨ ਦੇ ਉੱਪਰ ਹੀ ਇਹਦੇ ਉੱਪਰ ਕੋਈ ਐਕਸ਼ਨ ਨਹੀਂ ਹੋਇਆ। ਇੱਕ ਲੰਬਾ ਸਮਾਂ ਚੱਲਦੀ ਰਹੀ ਹੈ ਔਰ ਉਹਦੇ ਪਿੱਛੇ ਵੀ ਇੱਕ ਕਾਰਨ ਹੈ। ਜਿਸ ਵੇਲੇ ਔਰੰਗਜ਼ੇਬ ਹਿੰਦੁਸਤਾਨ ਦਾ ਬਾਦਸ਼ਾਹ ਬਣਿਆ ਤਾਂ ਉਸ ਵੇਲੇ ਉਸਨੇ ਇਸਲਾਮ ਦੇ ਖਲੀਫੇ ਨੂੰ ਕੁਛ ਤੋਹਫ਼ੇ ਭੇਜੇ ਸੀ ਅਤੇ ਉਸਨੇ ਲੈਣ ਤੋਂ ਇਨਕਾਰ ਕਰ ਦਿੱਤਾ ਸੀ ਕਿ ਔਰੰਗਜ਼ੇਬ ਮੈਂ ਤੇਰੇ ਤੋਹਫ਼ੇ ਪ੍ਰਵਾਨ ਨਹੀਂ ਕਰੂੰਗਾ, ਮੈਂ ਤੇਰੇ ਤੋਹਫ਼ੇ ਇਸ ਕਰਕੇ ਪ੍ਰਵਾਨ ਨਹੀਂ ਕਰੂੰਗਾ ਕਿਉਂਕਿ ਜੇਕਰ ਤੂੰ ਹਿੰਦੁਸਤਾਨ ਦਾ ਮੁਸਲਮਾਨ ਬਾਦਸ਼ਾਹ ਬਣਿਆ ਤੇ ਤੇਰੇ ਬਾਦਸ਼ਾਹ ਬਣਨ ਦਾ ਕੀ ਫਾਇਦਾ ਜੇਕਰ ਸਾਰਾ ਹਿੰਦੁਸਤਾਨ ਦੀਨੇ ਇਸਲਾਮ 'ਚ ਕਬੂਲ ਨਾ ਹੋਵੇ। ਜੇਕਰ ਉੱਥੇ ਦਾਰੁਲ ਇਸਲਾਮ, ਵੇਖੋ ਇਹ ਤਿੰਨ ਟਰਮਸ ਨੇ, ਦਾਰੁਲ ਕੁਫਰ, ਦਾਰੁਲ ਹਰਬ ਅਤੇ ਦਾਰੁਲ ਇਸਲਾਮ। ਇਹ ਇਸਲਾਮ ਦੀਆਂ ਧਾਰਮਿਕ ਕਿਤਾਬਾਂ 'ਚ ਨਹੀਂ ਆਉਂਦੀਆਂ, ਚਾਹੇ ਮੁਕੱਦਸ ਕੁਰਾਨ ਸ਼ਰੀਫ ਹੈ, ਚਾਹੇ ਹਦੀਸ ਹੈ, ਫਜ਼ਾਇਲੇ ਅਮਾਲ ਹੈ, ਫਜ਼ਾਨੇ ਸੁਨਤ ਹੈ, ਤਲੀਮੁਲ ਇਸਲਾਮ ਹੈ, ਤਰੀਕੇ ਇਸਲਾਮ ਹੈ, ਇਹਨਾਂ ਕਿਤਾਬਾਂ 'ਚ ਇਹਨਾਂ ਦਾ ਕੋਈ ਜ਼ਿਕਰ ਨਹੀਂ। ਇਹਨਾਂ ਦਾ ਜ਼ਿਕਰ ਮਿਲਦਾ ਹੈ ਕੂਫਾ ਸਕਾਲਰ, ਉਹਨਾਂ ਨੇ ਇਸ ਨੂੰ ਬਣਾਇਆ ਕਿ ਜਿਸ ਇਲਾਕੇ ਦੇ ਵਿੱਚ ਇਸਲਾਮ ਦਾ ਕੋਈ ਰਾਜ ਨਹੀਂ, ਕੋਈ ਨਹੀਂ ਮੰਨਦਾ, ਉਸਨੂੰ ਕਿਹਾ ਜਾਵੇ ਦਾਰੁਲ ਕੁਫਰ। ਜਿੱਥੇ ਇਸਲਾਮ ਦਾ ਬਾਦਸ਼ਾਹ ਹੋਵੇ ਪਰ ਬਾਕੀ ਧਰਮਾਂ ਦੇ ਲੋਕ ਵੀ ਰਹਿੰਦੇ ਹੋਣ ਉਸਨੂੰ ਦਾਰੁਲ ਹਰਬ, ਅਤੇ ਜਿੱਥੇ ਸਭ ਕੁਛ ਹੀ ਇਸਲਾਮ ਦੇ ਅਨੁਸਾਰ ਹੁੰਦਾ ਹੋਵੇ ਉਸਨੂੰ ਕਿਹਾ ਜਾਂਦਾ ਦਾਰੁਲ ਇਸਲਾਮ। ਇਹ ਤਿੰਨ ਟਰਮ ਜਿਹੜੀਆਂ ਨੇ, ਅਬੂ ਹਨੀਫਾ ਨਾਂ ਦਾ ਇੱਕ ਸਕਾਲਰ ਹੋਇਆ, ਇਹ ਸਾਰੀਆਂ ਟਰਮਸ ਉਸਨੇ ਬਣਾਈਆਂ ਨੇ ਇਸਲਾਮ ਦੇ ਵਿੱਚ। ਇਸ ਨੂੰ ਇਸਲਾਮੀ ਸਕੂਲ ਆਫ ਥਾਟ ਦੇ ਵਿੱਚ ਮਾਨਤਾ ਵੀ ਮਿਲਦੀ ਹੈ। ਸੋ ਦਾਰੁਲ ਹਰਬ ਤੋਂ ਦਾਰੁਲ ਇਸਲਾਮ ਤਬਦੀਲ ਕਰਨ ਦੇ ਵਾਸਤੇ ਇਹ ਜ਼ਰੂਰੀ ਹੈ ਕਿ ਹਿੰਦੁਸਤਾਨ ਦੇ ਸਾਰੇ ਲੋਕਾਂ ਨੂੰ ਇੱਕ ਧਰਮ ਦੇ ਦਾਇਰੇ 'ਚ ਲਿਆਂਦਾ ਜਾਵੇ। ਗੁਰੂ ਸਾਹਿਬ ਜਿਸ ਇਲਾਕੇ ਦੇ ਵਿੱਚ ਨੇ, ਬਨਾਰਸ, ਕੁਛ ਘਟਨਾ ਉੱਥੋਂ ਦੀ ਇੱਕ ਅਹਿਮ ਘਟਨਾ ਤੁਹਾਡੇ ਨਾਲ ਸਾਂਝੀ ਕਰਾਂ, ਕਿਉਂਕਿ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਇਤਿਹਾਸ ਦੀਆਂ ਬਹੁਤ ਘਟਨਾਵਾਂ ਅਸੀਂ ਸਕਿੱਪ ਕਰ ਜਾਂਦੇ ਹਾਂ ਔਰ ਉਹ ਘਟਨਾਵਾਂ ਬਹੁਤ ਵੱਡੀਆਂ ਨੇ, ਛੋਟੀਆਂ ਨੇ। ਜਦੋਂ ਅਸੀਂ ਉਹਨਾਂ ਨੂੰ ਸਕਿੱਪ ਕਰ ਜਾਂਦੇ ਹਾਂ ਤਾਂ ਸਾਡੇ ਕੋਲ ਇਤਿਹਾਸ ਦਾ ਕੇਵਲ ਇੰਨਾ ਕੁ ਰੂਪ ਰਹਿ ਜਾਂਦਾ ਹੈ ਕਿ ਨੌਵੇਂ ਪਾਤਸ਼ਾਹ ਨੇ ਹਿੰਦੂ ਧਰਮ ਦੀ ਰੱਖਿਆ ਦੇ ਵਾਸਤੇ ਸ਼ਹੀਦੀ ਦਿੱਤੀ। ਇਸ ਤੋਂ ਬਾਅਦ ਸਾਡੇ ਕੋਲ ਇਤਿਹਾਸ ਦਾ ਕੁਝ ਨਹੀਂ ਰਹਿ ਜਾਂਦਾ। ਜਦੋਂ ਗੁਰੂ ਸਾਹਿਬ ਬਨਾਰਸ ਨੇ ਤੇ ਉੱਥੇ ਗੁਰੂ ਸਾਹਿਬ ਦਾ ਸਿੱਖ ਇੱਕ ਭਾਈ ਜਵੇਹਰੀ ਜੀ, ਇੱਥੇ ਮੈਂ ਦੋ ਨਦੀਆਂ ਦੀ ਗੱਲ ਕਰਨ ਲੱਗਾ, ਇੱਕ ਨਦੀ ਨੂੰ ਪਵਿੱਤਰ ਮੰਨਿਆ ਜਾਂਦਾ, ਇੱਕ ਨਦੀ ਨੂੰ ਅਪਵਿੱਤਰ ਮੰਨਿਆ ਜਾਂਦਾ, ਪਰ ਸਿੱਖ ਤੇ ਗੁਰੂ ਦਾ ਨਜ਼ਰੀਆ ਉਹਦੇ ਪ੍ਰਤੀ ਕੀ ਹੈ? ਗੁਰੂ ਪਾਤਸ਼ਾਹ ਪਵਨ ਬਾਣੀ 'ਚ ਕਹਿੰਦੇ ਨੇ ਨਾ ਕਿ ਗੁਰ ਕਿਰਪਾ ਜਿਹ ਨਰ ਕਿਉਂ ਕਿੰਨੀ, ਤਿੰਨ ਇਹ ਜੁਗਤ ਪਛਾਣੀ, ਨਾਨਕ ਲੀਨ ਭਇਓ ਗੋਬਿੰਦਸਿਓ ਜਿਉਂ ਪਾਣੀ ਸੰਗ ਪਾਣੀ। ਇਹ ਤਾਂ ਇੱਕ ਅਭੇਦ ਹੋ ਜਾਣਾ ਗੁਰੂ ਦਾ ਪਰਮਾਤਮਾ ਦੇ ਵਿੱਚ। ਪਰ ਦੋ ਨਦੀਆਂ ਨੇ, ਇੱਕ ਨੂੰ ਇੱਥੋਂ ਦੀ ਸੰਸਕ੍ਰਿਤੀ ਪਵਿੱਤਰ ਮੰਨਦੀ ਹੈ ਗੰਗਾ, ਇੱਕ ਨਦੀ ਨੂੰ ਬਿਲਕੁਲ ਅਪਵਿੱਤਰ ਮੰਨਦੀ ਹੈ, ਉਸ ਨਦੀ ਦਾ ਨਾਮ ਹੈ ਕਰਮਨਾਸਾ। ਹੁਣ ਗੁਰੂ ਤੇ ਗੁਰੂ ਦੇ ਸਿੱਖ ਦੇ ਵਾਸਤੇ ਇਹਨਾਂ ਦੀ ਅਹਿਮੀਅਤ ਕੀ ਹੈ? ਜਿਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਬਨਾਰਸ ਨੇ ਭਾਈ ਜਵੇਹਰੀ ਜੀ ਦੇ ਘਰ ਤੇ ਗੁਰੂ ਸਾਹਿਬ ਤੇ ਸੰਗਤ ਨੂੰ ਲੈ ਕੇ ਅੱਗੇ ਜਾਣ ਲੱਗੇ ਤੇ ਜਵੇਹਰੀ ਜੀ ਵੀ ਤਿਆਰ ਹੋ ਰਹੇ ਨੇ ਤੇ ਪਾਤਸ਼ਾਹ ਕਹਿੰਦੇ ਨੇ ਜਵੇਹਰੀ ਜੀ ਕਿੱਥੇ ਜਾ ਰਹੇ ਹੋ? ਤੇ ਉਸ ਦਾ ਜਵਾਬ ਹੈ ਪਾਤਸ਼ਾਹ ਮੈਂ ਗੰਗਾ ਦੇ ਇਸ਼ਨਾਨ ਵਾਸਤੇ ਜਾ ਰਿਹਾ। ਤੇ ਪਾਤਸ਼ਾਹ ਦਾ ਜਵਾਬ ਪਤਾ ਕੀ ਹੈ? ਜੇਕਰ ਗੁਰੂ ਦਾ ਸਿੱਖ ਹੈ ਤੇ ਜੇਕਰ ਨਾਮ ਬਾਣੀ ਦੇ ਨਾਲ ਜੁੜਿਆ ਹੈ ਤੇ ਤੈਨੂੰ ਗੰਗਾ ਦੇ ਉੱਪਰ ਜਾ ਕੇ ਤੀਰਥ ਇਸ਼ਨਾਨ ਕਰਨ ਦੀ ਲੋੜ ਨਹੀਂ, ਗੰਗਾ ਖੁਦ ਤੇਰੇ ਕੋਲ ਆਵੇਗੀ। ਇਹਦਾ ਭਾਵ ਸੀ ਕਿ ਤੈਨੂੰ ਇਹਨਾਂ ਤੀਰਥਾਂ ਤੇ ਭਰਮਣ ਕਰਨ ਦੀ ਕੋਈ ਲੋੜ ਨਹੀਂ। ਹੁਣ ਸਿੱਖ ਦੇ ਮਨ ਦੇ ਵਿੱਚ ਜਿਹੜਾ ਧਾਰਮਿਕ ਸਥਾਨ ਦਾ ਤਸੱਵਰ ਹੈ ਉਹਨੂੰ ਗੁਰੂ ਸਾਹਿਬ ਨੇ ਕਿਵੇਂ ਪੇਸ਼ ਕੀਤਾ? ਕਿਉਂਕਿ ਇੱਕ ਸੰਸਕ੍ਰਿਤੀ ਦੇ ਵਿੱਚ ਉਹ ਪਵਿੱਤਰ ਨਦੀ ਹੈ ਔਰ ਅਗਲੀ ਨਦੀ, ਇਹ ਤੋਂ ਚੱਲ ਕੇ ਗੁਰੂ ਸਾਹਿਬ ਅੱਗੇ ਜਾਂਦੇ ਨੇ, ਉਸ ਨਦੀ ਦਾ ਨਾਮ ਹੈ ਕਰਮਨਾਸ। ਗੁਰੂ ਸਾਹਿਬ ਜਦੋਂ ਉੱਥੇ ਟਿਕਾਣਾ ਕਰਦੇ ਨੇ ਤੇ ਉਸ ਇਲਾਕੇ ਦੇ ਲੋਕ ਗੁਰੂ ਸਾਹਿਬ ਨੂੰ ਪਤਾ ਕੀ ਕਹਿੰਦੇ ਨੇ? ਜੀ ਇਸ ਜਗ੍ਹਾ ਦੇ ਉੱਪਰ ਟਿਕਾਣਾ ਨਾ ਕਰੋ, ਇੱਥੇ ਨਾ ਰੁਕੋ, ਕਿਉਂਕਿ ਇੱਥੇ ਜਿਹੜੀ ਨਦੀ ਹੈ ਨਾ ਉਹ ਬੜੀ ਅਪਵਿੱਤਰ ਹੈ ਤੇ ਕਿਹਾ ਜਾਂਦਾ ਹੈ ਕਿ ਇਹਦੇ ਪਾਣੀ ਦਾ ਇੱਕ ਛਿੱਟਾ ਵੀ ਮਨੁੱਖ ਦੇ ਸਰੀਰ ਦੇ ਉੱਪਰ ਪੈ ਜਾਵੇ ਨਾ ਤੇ ਉਹਦੇ ਸਾਰੇ ਚੰਗੇ ਕਰਮਾਂ ਦਾ ਨਾਸ਼ ਹੋ ਜਾਂਦਾ ਹੈ। ਹੁਣ ਵੇਖੋ ਇਹ ਦੋ ਆਪਾ ਵਿਰੋਧੀ ਗੱਲਾਂ ਚੱਲ ਰਹੀਆਂ ਨੇ ਇੱਕੋ ਸੰਸਕ੍ਰਿਤੀ ਦੇ ਵਿੱਚ। ਇੱਕ ਪਾਣੀ ਦੇ ਬਾਰੇ ਕਿਹਾ ਜਾ ਰਿਹਾ ਹੈ ਕਿ ਤੁਸੀਂ ਜਿੰਨੇ ਵੀ ਕੁਕਰਮ ਕੀਤੇ ਨੇ ਤੁਸੀਂ ਉਹਦੇ 'ਚ ਨਹਾ ਲਓ, ਸਾਰੇ ਸਾਫ਼ ਹੋ ਜਾਣਗੇ। ਦੂਜੇ ਬਾਰੇ ਕਿਹਾ ਜਾ ਰਿਹਾ ਕਿ ਤੁਸੀਂ ਜਿੰਨੇ ਵੀ ਚੰਗੇ ਕਰਮ ਕੀਤੇ ਨੇ ਇਸ ਪਾਣੀ 'ਚ ਨਹਾ ਲਓ, ਸਾਰੇ ਵਿਨਾਸ਼ ਹੋ ਜਾਣਗੇ। ਉਹ ਕਰਮਨਾਸਾ ਜਿਹੜੀ ਉਹਦੇ ਬਾਰੇ
थोड़ा जिहा तुहाडे नाल सांझी कर देवां। ਉਹ ਉਹਦੇ ਬਾਰੇ ਜਿਹੜੀਆਂ ਮਿੱਥ ਦੇ ਵਿੱਚ ਦੋ ਧਾਰਨਾਵਾਂ ਨੇ, ਉਹ ਦੋ ਨੇ। ਇੱਕ ਤੇ ਕਿਹਾ ਜਾਂਦਾ ਜੀ ਉਸ ਜਗ੍ਹਾ ਤੇ ਰਾਵਣ ਨੇ ਪਿਸ਼ਾਬ ਕੀਤਾ ਸੀ, ਇਸ ਕਰਕੇ ਉਹ ਵਿਨਾਸ਼ਕ ਹੈ, ਮਾੜੀ ਹੈ। ਦੂਜਾ ਉਸਦਾ ਜ਼ਿਕਰ ਮਹਾਨ ਕੋਸ਼ ਦੇ ਵਿੱਚ ਵੀ ਲਿਖਿਆ, ਰਮਾਇਣ ਦੇ ਵਿੱਚ ਵੀ ਆਉਂਦਾ। ਉਹਦੇ ਵਿੱਚ ਲਿਖਿਆ ਕਿ ਇੱਕ ਸੂਰਜਵੰਸ਼ੀ ਰਾਜਾ ਸੀ ਤ੍ਰਿਸ਼ੰਕੂ। ਤ੍ਰਿਸ਼ੰਕੂ ਨੇ ਮਹਾਰਿਸ਼ੀ ਵਸ਼ਿਸ਼ਠ, ਜਿਹੜੇ ਦਸ਼ਰਥ ਪੁੱਤਰ ਰਾਮ ਦੇ ਧਰਮ ਗੁਰੂ ਵੀ ਸੀ, ਉਹਨਾਂ ਨੂੰ ਕਿਹਾ ਕਿ ਮੈਂ ਸਰੀਰ ਸਮੇਤ ਸਵਰਗ 'ਚ ਜਾਣਾ ਚਾਹੁੰਦਾ। ਉਹਨਾਂ ਨੇ ਇਨਕਾਰ ਕਰ ਦਿੱਤਾ। ਜਦੋਂ ਵਸ਼ਿਸ਼ਠ ਨੇ ਇਨਕਾਰ ਕਰ ਦਿੱਤਾ ਤਾਂ ਉਹ ਵਿਸ਼ਵਾਮਿੱਤਰ ਦੇ ਕੋਲ ਗਿਆ। ਵਿਸ਼ਵਾਮਿੱਤਰ ਨੇ ਕਿਹਾ ਕਿ ਮੈਂ ਤੈਨੂੰ ਸਰੀਰ ਸਮੇਤ ਉੱਪਰ ਭੇਜ ਸਕਦਾ ਸਵਰਗ ਦੇ ਵਿੱਚ। ਜਦੋਂ ਉਹ ਉੱਪਰ ਸਵਰਗ ਦੇ ਕੋਲ ਪਹੁੰਚਣ ਲੱਗਾ ਤਾਂ ਇੰਦਰ ਨੂੰ ਗੁੱਸਾ ਆ ਗਿਆ ਕਿ ਸਵਰਗ ਦੇ ਵਿੱਚ ਆ ਰਿਹਾ। ਇੰਦਰ ਨੇ ਉਹਨੂੰ ਸਵਰਗ 'ਚ ਵਾਪਸ ਨਾ ਜਾਣ ਦਿੱਤਾ। ਉਹਨੇ ਉੱਥੇ ਰੋਣਾ ਸ਼ੁਰੂ ਕਰ ਦਿੱਤਾ ਤੇ ਜਿਹੜਾ ਵਿਸ਼ਵਾਮਿੱਤਰ ਸੀ ਕਿ ਜਿਹੜਾ ਥੁੱਕ ਨਿਕਲਦਾ ਕਹਿੰਦੇ ਨਦੀ ਉਹਦੀ ਬਣੀ ਹੋਈ ਹੈ। ਸੋ ਉਸ ਨਦੀ ਦੇ ਬਾਰੇ ਮਿੱਥ ਦੇ ਵਿੱਚ ਦੋ ਗੱਲਾਂ ਨੇ। ਹੁਣ ਗੁਰੂ ਸਾਹਿਬ ਜਦੋਂ ਉੱਥੇ ਰੁਕਦੇ ਨੇ ਤੇ ਗੁਰੂ ਸਾਹਿਬ ਨੂੰ ਕਿਹਾ ਜਾਂਦਾ ਕਿ ਕਿਤੇ ਇਸ ਨਦੀ ਦੇ ਪਾਣੀ ਦਾ ਛਿੱਟਾ ਤਨ ਤੇ ਨਾ ਪੈ ਜਾਵੇ, ਚੰਗੇ ਕਰਮਾਂ ਦਾ ਨਾਸ਼ ਹੋ ਜਾਵੇਗਾ। ਤੇ ਪਾਤਸ਼ਾਹ ਬਸਤਰ ਉਤਾਰ ਕੇ ਨਦੀ ਦੇ ਵਿੱਚ ਵੜ ਜਾਂਦੇ ਨੇ, ਕਹਿੰਦੇ ਨੇ ਅੱਜ ਤੋਂ ਇਹ ਕਰਮ ਨਾਸ਼ ਨਹੀਂ ਕੁਕਰਮ ਨਾਸ਼ ਹੈ। ਇਹ ਤੁਹਾਡਾ ਕੇਵਲ ਤੇ ਕੇਵਲ ਵਹਿਮ ਹੈ ਕਿ ਕਿਸੇ ਪਾਣੀ ਦੇ ਵਿੱਚ ਇਸ਼ਨਾਨ ਕਰਕੇ ਚੰਗੇ ਕਰਮਾਂ ਦਾ ਵਿਨਾਸ਼ ਹੋ ਜਾਂਦਾ ਹੈ ਤੇ ਕਿਸੇ 'ਚ ਮਾੜੇ ਕਰਮਾਂ ਦਾ ਵਿਨਾਸ਼ ਹੋ ਜਾਂਦਾ ਹੈ। ਪਾਤਸ਼ਾਹ ਨੇ ਉਸਦਾ ਨਾਮ ਹੀ ਬਦਲ ਦਿੱਤਾ, ਕਹਿੰਦੇ ਕਰਮ ਨਾਸ਼ ਨਹੀਂ ਕੁਕਰਮ ਨਾਸ਼। ਕਿ ਆਪਣੇ ਮਨ ਦੇ ਵਿੱਚੋਂ ਇਹਨਾਂ ਵਹਿਮਾਂ ਨੂੰ, ਇਹਨਾਂ ਭਰਮਾਂ ਨੂੰ, ਇਹਨਾਂ ਅਡੰਬਰਾਂ ਨੂੰ ਕੱਢ ਦਿਓ। ਸ਼ਬਦ ਦੇ ਨਾਲ ਜਦੋਂ ਤੁਸੀਂ ਜੁੜ ਜਾਵਾਂਗੇ ਨਾ ਤਾਂ ਫਿਰ ਸਾਨੂੰ ਪਤਾ ਲੱਗੇਗਾ ਕਿ ਗੁਰਮੂਰਤ ਗੁਰ ਸ਼ਬਦ ਦੀ ਜਦੋਂ ਗੱਲ ਆਉਂਦੀ ਹੈ ਨਾ ਤਾਂ ਉਸ ਵੇਲੇ ਮਨੁੱਖ ਦੇ ਮਨ ਦੇ ਵਿੱਚ ਅਜਿਹੇ ਜਿਹੜੇ ਸ਼ੰਕੇ ਕਰਮ ਕਾਂਡਾਂ ਪ੍ਰਤੀ ਹੁੰਦੇ ਨੇ ਉਹ ਬਿਲਕੁਲ ਖਤਮ ਹੋ ਜਾਂਦੇ ਨੇ। ਅਗਲੀ ਗੱਲ, ਜਿਸ ਵੇਲੇ ਇਹ ਦੋ ਹੁਣ ਦੇਸ਼ਾਂ ਦੀ ਗੱਲ ਹੋਣ ਲੱਗੀ ਹੈ ਔਰ ਤੁਸੀਂ ਵੇਖੋ ਕਿ ਗੁਰੂ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਦਾ ਉਸ ਵੇਲੇ ਰਾਜਨੀਤਿਕ ਕੱਦ ਕਿੰਨਾ ਵੱਡਾ, ਗੁਰੂ ਸਾਹਿਬ ਦੀ ਸਮਰੱਥਾ ਕਿਵੇਂ ਦੀ ਹੈ। ਅਹੋਮ ਸਟੇਟ ਜਿਸ ਨੂੰ ਅੱਜ ਅਸਾਮ ਕਿਹਾ ਜਾਂਦਾ, ਅਹੋਮ ਟ੍ਰਾਈਬਸ, ਔਰ ਇਸ ਦਾ ਜਿਹੜਾ ਰਾਜਾ ਸੀ ਉਹ ਸੀ ਲਚਿਤ ਬਾਰ ਫੂਕਟ। ਉਹਦਾ ਜਿਹੜਾ ਸਹਿ ਰਾਜਾ ਸੀ ਜਾਂ ਉਹਦਾ ਜਿਹੜਾ ਉੱਚ ਮੰਤਰੀ ਸੀ ਉਹ ਸੀ ਇੰਦਰਮਨ ਸਿੰਘ। ਹੁਣ ਉਹਨਾਂ ਦਾ ਉੱਥੇ ਰਾਜ ਹੈ ਤੇ ਅਕਬਰ ਤੋਂ ਲੈ ਕੇ ਜਿਹੜਾ ਇਹ ਹਕੂਮਤ ਹੈ, ਦਿੱਲੀ ਦੀ ਹਕੂਮਤ, ਇਹਨਾਂ ਦੀ ਕੋਸ਼ਿਸ਼ ਰਹੀ ਹੈ ਕਿ ਇਸ ਅਹੋਮ ਟ੍ਰਾਈਬ ਨੂੰ ਆਪਣੇ ਕਬਜ਼ੇ ਦੇ ਵਿੱਚ ਕੀਤਾ ਜਾਵੇ, ਪਰ ਸਦੀਆਂ ਦੇ ਵਿੱਚ ਉਸ ਜਗ੍ਹਾ ਦੇ ਉੱਪਰ ਕਬਜ਼ਾ ਨਹੀਂ ਹੋ ਸਕਿਆ, ਲੰਬਾ ਸਮਾਂ ਲੱਗ ਗਿਆ। ਪਰ ਅਸਾਮ ਜਿਹੜਾ ਸੀ, ਜਿਸ ਨੂੰ ਅੱਜ ਅਸਾਮ ਕਹਿੰਦੇ, ਉਦੋਂ ਉਸ ਨੂੰ ਅਹੋਮ ਟ੍ਰਾਈਬਸ ਦਾ ਇਲਾਕਾ ਕਿਹਾ ਜਾਂਦਾ ਸੀ, ਉਹ ਲੋਕ ਯੁੱਧ ਕਲਾ ਦੇ ਵਿੱਚ, ਗੁਰਿੱਲਾ ਯੁੱਧ ਕਲਾ ਦੇ ਵਿੱਚ, ਟ੍ਰੈਬੂਸ਼ੇ ਬਣਾਉਣ ਦੇ ਵਿੱਚ ਤੇ ਪਾਣੀ ਦੀ ਵਰਤੋਂ ਕਿਸ ਤਰ੍ਹਾਂ ਕਰਨੀ ਹੈ ਉਹਦੇ ਵਿੱਚ ਮਾਹਰ ਸੀ। ਤੇ ਹੁਣ ਉਹਦੇ ਬਾਰੇ ਸਾਨੂੰ ਪੜ੍ਹਾਇਆ ਕੀ ਜਾਂਦਾ ਹੈ ਜੀ, ਜਿਸ ਵੇਲੇ ਔਰੰਗਜ਼ੇਬ ਦੇ ਜਰਨੈਲ ਜਿਹੜਾ ਮਿਰਜ਼ਾ ਜੈ ਸਿੰਘ ਦਾ ਪੁੱਤਰ ਸੀ, ਮਿਰਜ਼ਾ ਮਾਨ ਸਿੰਘ, ਜਦੋਂ ਉਹ ਅਸਾਮ ਹਮਲਾ ਕਰਨ ਦੇ ਵਾਸਤੇ ਗਿਆ ਤੇ ਗੁਰੂ ਤੇਗ ਬਹਾਦਰ ਸਾਹਿਬ ਨਾਲ ਇਸ ਕਰਕੇ ਗਏ ਕਿਉਂਕਿ ਅਸਾਮ ਤੇ ਬੰਗਾਲ ਦੇ ਜਿਹੜੇ ਜਾਦੂਗਰ ਸੀ ਨਾ, ਉਹਨਾਂ ਦਾ ਜਾਦੂ ਦਾ ਪ੍ਰਭਾਵ ਫੌਜ ਤੇ ਨਾ ਪੈ ਜਾਵੇ। ਹੁਣ ਇਸ ਨੂੰ ਸਮਝਣ ਦਾ ਯਤਨ ਕਰੀਏ ਕਿ ਗੁਰੂ ਸਾਹਿਬ ਦੀ ਸ਼ਖਸੀਅਤ ਇਹ ਸੀ ਕਿ ਮਹਿਜ਼ ਉਹ ਜਾਦੂ ਰੋਕਣ ਵਾਸਤੇ ਗਏ ਸੀ, ਜਾਂ ਜੇ ਦੂਸਰੇ ਪਾਸੇ ਰਾਜ ਦੇ ਕੋਲ ਇੱਕ ਧੋਬਣ ਜਾਦੂਗਰ ਨਹੀਂ ਹੈ ਤੇ ਇਧਰਲੇ ਪਾਸੇ ਗੁਰੂ ਸਾਹਿਬ ਨੂੰ ਲਜਾਇਆ ਜਾ ਰਿਹਾ ਕਿ ਉਹ ਜਾਦੂ ਨੂੰ ਰੋਕਣਗੇ। ਕਿੰਨੀ ਵੱਡੀ ਗੱਲ, ਕਿੰਨੀ ਵੱਡੀ, ਮੈਂ ਸੋਚਦਾ ਕਿ ਗੁਰੂ ਸਾਹਿਬ ਦੀ ਡਿਪਲੋਮੈਟਿਕ ਅਪਰੋਚ, ਜਿਸ ਨੂੰ ਮੈਂ ਅਸੀਂ ਇਹ ਗੱਲ ਕਹਿ ਕੇ ਆਪਣੇ ਇਤਿਹਾਸਿਕ ਸਰੋਤਾਂ 'ਚ ਖਤਮ ਕਰ ਦਿੱਤਾ ਜੀ, ਜਿਹੜੇ ਅਸਾਮ ਦੇ ਰਾਜੇ ਸੀ ਉਹਨਾਂ ਨੇ ਜਾਦੂਗਰਨੀਆਂ ਰੱਖੀਆਂ ਸੀ ਤੇ ਜਿਹੜਾ ਦਿੱਲੀ ਦੇ ਬਾਦਸ਼ਾਹ ਵੱਲੋਂ ਭੇਜਿਆ ਗਿਆ ਰਾਜਾ ਰਾਮ ਸਿੰਘ ਹੈ ਉਹ ਗੁਰੂ ਸਾਹਿਬ ਨੂੰ ਨਾਲ ਲੈ ਕੇ ਗਿਆ ਕਿ ਜਾਦੂਗਰਨੀਆਂ ਤੋਂ ਬਚਾ ਕਰੋ। ਕਿਤੇ ਅਸੀਂ ਇਹਨਾਂ ਸਾਰੀਆਂ ਸਿਚੁਏਸ਼ਨ ਜਿਹੜੀਆਂ ਇਹਨਾਂ ਨੂੰ ਵਾਚਣ ਦਾ ਯਤਨ ਕਰੀਏ। ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਔਰੰਗਜ਼ੇਬ ਨੇ ਮਿਰਜ਼ਾ ਜੈ ਸਿੰਘ, ਵੇਖੋ ਇਹ ਜੈ ਸਿੰਘ ਨਾਂ ਦੇ ਦੋ ਰਾਜੇ ਹੋਏ ਨੇ, ਇੱਕ ਸਵਾਈ ਜੈ ਸਿੰਘ ਜਿਸ ਨੇ ਜੈਪੁਰ ਸ਼ਹਿਰ ਵਸਾਇਆ, ਜੰਤਰ ਮੰਤਰ ਜਿਸ 'ਤੇ ਬਣਾਏ ਹੋਏ ਨੇ ਦਿੱਲੀ ਦੇ ਵਿੱਚ ਵੀ, ਇਹ ਗੁਰੂ ਸਾਹਿਬ ਤੋਂ ਬਾਅਦ 'ਚ ਹੋਇਆ ਸਵਾਈ ਜੈ ਸਿੰਘ। ਇਹਦੇ ਤੋਂ ਪਹਿਲਾਂ ਸੀ ਮਿਰਜ਼ਾ ਜੈ ਸਿੰਘ, ਉਸ ਨੂੰ ਔਰੰਗਜ਼ੇਬ ਨੇ ਕਿਲਰ ਰੂਪ ਦੇ ਨਾਲ ਮਰਵਾ ਦਿੱਤਾ ਸੀ।
ਕਿਲਰ ਰੋਪਸ ਜਿਹੜੀਆਂ ਹੁੰਦੀਆਂ ਸੀ ਪੋਸ਼ਾਕ ਤਿਆਰ ਕੀਤੀ ਜਾਂਦੀ ਸੀ, ਅੰਦਰਲੇ ਪਾਸੇ ਉਹਦੇ ਜ਼ਹਿਰੀਲੇ ਕੀਟਾਣੂ ਲਾਏ ਜਾਂਦੇ ਸੀ, ਬੰਦੇ ਨੂੰ ਦਰਬਾਰ ਦੇ ਵਿੱਚ ਪਾਉਣ ਨੂੰ ਦਿੱਤੀ ਜਾਂਦੀ ਸੀ। ਹੁਣ ਪੀਟਰ ਫਿਲਮ ਦੀਆਂ ਬਹੁਤ ਸਾਰੀਆਂ ਇੱਥੇ ਰਿਸਰਚ ਆ ਚੁੱਕੀਆਂ ਨੇ, ਅੰਗਰੇਜ਼ੀ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ, ਕਿਲਰ ਰੋਪਸ, ਮਾਤਮੀ ਖਿਲਤ, ਜਿਸ ਕੱਪੜੇ ਦੇ ਨਾਲ ਹੀ ਮਨੁੱਖ ਨੂੰ ਖਤਮ ਕਰ ਦਿੱਤਾ ਜਾਂਦਾ ਸੀ। ਸੋ ਇਸੇ ਤਰ੍ਹਾਂ ਦੇ ਨਾਲ ਜ਼ਹਿਰ ਦੇ ਕੇ ਜਿਹੜਾ ਮਿਰਜ਼ਾ ਜੈ ਸਿੰਘ ਹੈ ਉਸਨੂੰ ਖਤਮ ਕਰ ਦਿੱਤਾ ਗਿਆ। ਉਸ ਦਾ ਬੇਟਾ ਮਾਨ ਸਿੰਘ ਜਦੋਂ ਉਹਦੀ ਜਗ੍ਹਾ ਦੇ ਉੱਪਰ ਜਰਨੈਲ ਬਣਾਇਆ, ਪਹਿਲਾਂ ਤਾਂ ਉਸਨੂੰ ਕੈਦ ਕਰ ਲਿਆ ਗਿਆ, ਇਸ ਕਰਕੇ ਕਿ ਉਸਨੇ ਸ਼ਿਵਾ ਜੀ ਨੂੰ ਕੈਦ ਦੇ ਵਿੱਚੋਂ ਅਤੇ ਉਸਦੇ ਪੁੱਤਰ ਨੂੰ ਭੱਜਣ ਦੇ ਵਿੱਚ ਮਦਦ ਕੀਤੀ ਹੈ। ਇਤਿਹਾਸਕ ਸਰੋਤ ਕਹਿੰਦੇ ਨੇ ਕਿ ਸ਼ਾਇਦ ਕੀਤੀ ਵੀ ਸੀ ਕਿ ਸ਼ਿਵਾ ਜੀ ਮਰਾਠਾ ਤੋਂ ਉਸਦਾ ਪੁੱਤਰ ਸਾਂਭਾ ਜੀ ਜਦੋਂ ਔਰੰਗਜ਼ੇਬ ਦੀ ਕੈਦ ਦੇ ਵਿੱਚੋਂ ਫਰਾਰ ਹੋਏ ਤਾਂ ਰਾਜਾ ਮਾਨ ਸਿੰਘ ਦਾ ਉਹਦੇ ਵਿੱਚ ਨਾਮ ਆਉਂਦਾ ਸੀ। ਔਰੰਗਜ਼ੇਬ ਨੇ ਇਸਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਪਰ ਔਰੰਗਜ਼ੇਬ ਬਰਨੀਅਰ ਲਿਖਦਾ ਕਿ ਬਹੁਤ ਸ਼ਾਤਰ ਦਿਮਾਗ ਸੀ, ਉਹ ਸਮਝਦਾ ਸੀ ਕਿ ਜੇਕਰ ਇਸ ਰਾਜੇ ਨੂੰ ਮੈਂ ਜੇਲ੍ਹ 'ਚ ਖਤਮ ਕਰ ਦਿੱਤਾ ਨਾ ਤੇ ਪਹਿਲਾਂ ਪਿਤਾ ਦੇ ਕਤਲ ਦਾ ਵੀ ਮੇਰੇ ਉੱਪਰ ਨਾਮ ਲੱਗਦਾ ਤੇ ਰਾਜ ਪਤਾਨਾ ਮੇਰੇ ਖਿਲਾਫ ਬਗਾਵਤ ਕਰ ਦੇਵੇਗਾ। ਫਿਰ ਉਹਨੇ ਇੱਕ ਤਰਕੀਬ ਸੋਚੀ, ਉਹਨੇ ਸੋਚਿਆ ਕਿਉਂ ਨਾ ਇਸ ਨੂੰ ਇਵੇਂ ਦੀ ਮੁਹਿੰਮ ਦੇ ਉੱਪਰ ਭੇਜਿਆ ਜਾਵੇ ਜਿਸ ਮੁਹਿੰਮ ਦੇ ਵਿੱਚ ਜੇਕਰ ਇਹ ਜਿੱਤ ਜਾਵੇਗਾ ਤਾਂ ਉਹ ਇਲਾਕਾ ਮੇਰੇ ਅਧੀਨ ਆ ਜਾਵੇਗਾ ਤੇ ਜੇ ਮਰ ਜਾਵੇਗਾ ਤੇ ਇਹ ਮੇਰੇ ਕੋਲੋਂ ਲੱਥ ਜਾਵੇਗਾ, ਮੇਰਾ ਨਾਮ ਨਹੀਂ ਲੱਗੇਗਾ। ਰਾਜਾ ਰਾਮ ਸਿੰਘ ਨੂੰ ਇਸ ਕਰਕੇ ਉਸ ਇਲਾਕੇ ਦੇ ਵਿੱਚ ਭੇਜ ਦਿੱਤਾ ਗਿਆ। ਹੁਣ ਗੁਰੂ ਤੇਗ ਬਹਾਦਰ ਸਾਹਿਬ ਉੱਥੇ ਨੇ ਔਰ ਉੱਥੇ ਇੱਕ ਹੋਰ ਘਟਨਾ ਬੜੀ ਅਹਿਮ ਵਾਪਰੀ ਹੈ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਟਨੇ 'ਚ ਜਨਮ, 4 ਸਾਲ ਦੀ ਆਯੂ ਹੋਈ ਜਦੋਂ ਗੁਰੂ ਸਾਹਿਬ ਜੀ ਉਸ ਇਲਾਕੇ ਦੇ ਵਿੱਚ ਨੇ। 4 ਸਾਲ ਦੀ ਆਯੂ ਹੋਈ ਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਗੋਬਿੰਦ ਰਾਏ ਨੇ, ਇਹਨਾਂ ਦੀ ਇੱਕ ਸ਼ਿਕਾਇਤ ਜਿਹੜੀ ਹੈ ਉਹ ਪਟਨੇ ਦੇ ਜਿਹੜੇ ਨਵਾਬ ਨੇ, ਦੋ ਭਰਾ ਰਹੀਮ ਬਖਸ਼ ਤੇ ਕਰੀਮ ਬਖਸ਼, ਉਹਨਾਂ ਦੇ ਕੋਲ ਪਹੁੰਚੀ ਤੇ ਉਹ ਘਰ ਉਲਾਮਾ ਲੈ ਕੇ ਆਏ ਤੇ ਉਹੀ ਉਲਾਮਾ ਜਿਹੜਾ ਉਹ ਸ਼ਿਕਾਇਤ ਜਿਹੜੀ ਹੈ ਉਹ ਲੈ ਕੇ ਮਾਮਾ ਕਿਰਪਾਲ ਚੰਦ ਜੀ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਚਲੇ ਗਏ। ਉਹ ਸ਼ਿਕਾਇਤ ਪਤਾ ਕੀ ਸੀ ਕਿ ਤੁਹਾਡਾ ਸ਼ਹਿਜ਼ਾਦਾ ਗੋਬਿੰਦ ਰਾਏ ਇੰਨੀ ਛੋਟੀ ਉਮਰ ਦੇ ਵਿੱਚ ਬਾਗੀਆਨਾ ਹਰਕਤਾਂ ਕਰਦਾ, ਉਹ ਬਿਲਕੁਲ ਬਗਾਵਤ ਵਾਲੀ ਗੱਲ ਕਰਦਾ, ਕਿਉਂਕਿ ਜਦੋਂ ਨਵਾਬ ਦੀ ਪਾਲਕੀ ਲੰਘ ਰਹੀ ਹੁੰਦੀ ਹੈ ਪਟਨੇ ਸ਼ਹਿਰ ਦੇ ਵਿੱਚ ਤੇ ਸਾਰੇ ਲੋਕ ਝੁੱਕ ਕੇ ਸਲਾਮ ਕਰਦੇ ਨੇ, ਜਿਸ ਨੂੰ ਫਰਸ਼ੀ ਸਲਾਮ ਕਿਹਾ ਜਾਂਦਾ, ਪਰ ਗੋਬਿੰਦ ਰਾਏ ਨਾ ਆਪ ਸਲਾਮ ਕਰਦਾ ਤੇ ਨਾ ਆਪਣੇ ਨਾਲ ਖੇਡ ਰਹੇ ਬੱਚਿਆਂ ਨੂੰ ਸਲਾਮ ਕਰ ਦਿੰਦਾ, ਉਸ ਦੀ ਬਾਗੀਆਂ ਦਾ ਹਰਕਤ ਹੈ, ਉਸ ਨੂੰ ਰੋਕਿਆ ਜਾਵੇ। ਇਹ ਸ਼ਿਕਾਇਤ ਪਹੁੰਚੀ ਹੈ 4 ਸਾਲ ਦੀ ਆਯੂ ਦੇ ਵਿੱਚ ਤੇ ਹੁਣ ਗੁਰੂ ਤੇਗ ਬਹਾਦਰ ਸਾਹਿਬ ਦਾ ਜਵਾਬ ਸਾਡੇ ਇਤਿਹਾਸਕ ਸਰੋਤਾਂ ਦੇ ਵਿੱਚ, ਜਦੋਂ ਮਾਮਾ ਕਿਰਪਾਲ ਚੰਦ ਜੀ ਇਹ ਸ਼ਿਕਾਇਤ ਲੈ ਕੇ ਪਹੁੰਚੇ ਨੇ ਤੇ ਗੁਰੂ ਸਾਹਿਬ ਨੇ ਲਿਖਤੀ ਤੌਰ ਤੇ ਆਪਣੇ ਪਰਿਵਾਰ ਨੂੰ, ਖਾਸ ਕਰਕੇ ਮਾਤਾ ਗੁਜਰੀ ਜੀ ਨੂੰ ਸੁਨੇਹਾ ਪਤਾ ਕੀ ਭੇਜਿਆ, ਗੋਬਿੰਦ ਜੋ ਕੀਆ ਭਲਾ ਕੀਆ, ਮੇਰੇ ਪੁੱਤ ਨੇ ਜੋ ਕੀਤਾ ਹੈ ਠੀਕ ਕੀਤਾ, ਕਿਸੇ ਨਵਾਬ ਕੋ ਸਲਾਮ ਨਹੀਂ ਕਰਨਾ, ਗੁਰੂ ਨਾਨਕ ਦੀ ਗੱਦੀ ਦਾ ਵਾਰਸ ਕਿਸੇ ਵੀ ਦੁਨਿਆਵੀ ਨਵਾਬ ਦੇ ਅੱਗੇ ਸਿਰ ਨਹੀਂ ਚੁਕਾ ਸਕਦਾ। ਹੁਣ ਅਗਲੀ ਗੱਲ, ਨਵਾਬ ਘਰ ਵੀ ਆ ਸਕਦਾ ਹੈ, ਜੇਕਰ ਆਏ ਹੀ ਬੈਠੇ ਪਾਂਵ ਦੀ ਦੇਣੀ ਸਰਹੰਦੀ ਨਾ ਦੇਣੀ, ਜੇ ਨਵਾਬ ਕਿਤੇ ਸ਼ਿਕਾਇਤ ਲੈ ਕੇ ਘਰ ਆ ਜਾਵੇ ਤੇ ਮੇਰੇ ਪੁੱਤਰ ਦੇ ਸਿਰ ਵਾਲੇ ਪਾਸੇ ਨਾ ਬਿਠਾਇਓ, ਪੈਰਾਂ ਵਾਲੇ ਪਾਸੇ ਬਿਠਾਇਓ, ਕਿਉਂਕਿ ਇਹਨੇ ਗੁਰੂ ਨਾਨਕ ਦੀ ਗੱਦੀ ਦਾ ਵਾਰਸ ਬਣਨਾ ਤੇ ਗੁਰੂ ਨਾਨਕ ਦੀ ਪਾਸੇ ਨਹੀਂ ਬੈਠ ਸਕਦਾ। ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਜਵਾਬ ਹੈ। ਸੋ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਉਸ ਇਲਾਕੇ ਦੇ ਵਿੱਚ ਨੇ ਤੇ ਜਿਸ ਸੈਫ ਖਾਨ ਦੀ ਮੈਂ ਪਹਿਲਾਂ ਗੱਲ ਕੀਤੀ ਸੀ, ਉਹ ਬਿਹਾਰ ਦਾ ਗਵਰਨਰ ਵੀ ਰਹਿ ਚੁੱਕਾ ਸੀ ਜਿਹੜਾ ਕਸ਼ਮੀਰ ਦਾ ਸੀ, ਤੇ ਉਸ ਵੇਲੇ ਜਿਹੜਾ ਬੰਗਾਲ ਦਾ ਗਵਰਨਰ ਸੀ ਸ਼ਾਇਸਤਾ ਖਾਨ, ਉਹਦੇ ਬੜੇ ਚੰਗੇ ਰਿਲੇਸ਼ਨ ਸੀ ਆਪਸ ਦੇ ਵਿੱਚ, ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਉੱਥੇ ਗਏ ਨੇ ਤੇ ਇਹ ਜਿਹੜਾ ਮਿਰਜ਼ਾ ਜੈ ਸਿੰਘ ਦਾ ਪਰਿਵਾਰ ਹੈ ਜਿਹਦੇ ਘਰ ਦੇ ਵਿੱਚ ਗੁਰਦੁਆਰਾ ਬੰਗਲਾ ਸਾਹਿਬ ਬਣਿਆ ਹੋਇਆ, ਇਹ ਤਾਂ ਸ਼ੁਰੂ ਤੋਂ ਹੀ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਸੀ, ਤੇ ਇਹਨਾਂ ਦਾ ਬੇਟਾ ਜਿਹੜਾ ਰਾਜਾ ਮਾਨ ਸਿੰਘ ਉੱਥੇ ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲਦਾ। ਉਹਦਾ ਕਾਰਨ ਕੀ ਹੈ ਕਿ ਜੇ ਤੁਸੀਂ ਬੈਟਲ ਆਫ ਸਰਾਏ ਘਾਟ, ਜਿਹੜੀ ਸਰਾਏ ਘਾਟ ਦੀ ਲੜਾਈ ਹੈ ਉਹ ਪੜ੍ਹੋ, ਤਾਂ ਉਹਦੇ ਵਿੱਚ ਜਿਹੜਾ ਅਹੋਮ ਸਟੇਟ ਹੈ, ਇਹ ਦੋ ਦੇਸ਼ਾਂ ਦੀ ਲੜਾਈ ਹੋ ਰਹੀ ਹੈ, ਉਦੋਂ ਕੋਈ ਸੂਬੇ ਨਹੀਂ ਹੈਗੇ ਕਿ ਆਹ ਸਟੇਟ ਹੈ ਆਹ ਸਟੇਟ ਹੈ, ਵੱਖਰੀਆਂ ਰਿਆਸਤਾਂ ਨੇ ਵੱਖਰੇ ਦੇਸ਼ ਨੇ, ਉਹਨਾਂ ਦੇ ਅੱਗੇ ਮੁਗਲ ਫੌਜ ਹਾਰ ਚੁੱਕੀ ਸੀ, ਤੇ ਜਦੋਂ ਮਿਰਜ਼ਾ ਰਾਮ ਸਿੰਘ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੇਨਤੀ ਕਰਦਾ ਮੇਰੀ ਮਦਦ ਕਰੋ, ਕੋਈ ਜਾਦੂ ਵਾਲੀ ਗੱਲ ਨਹੀਂ ਹੈ, ਗੁਰੂ ਸਾਹਿਬ ਵਾਰ ਸਟ੍ਰੈਟਜੀ ਸਮਝਾਉਂਦੇ ਨੇ ਕਿ ਜੰਗ ਕਿਵੇਂ ਕਰਨੀ ਹੈ। ਗੁਰੂ ਸਾਹਿਬ ਪਹਿਲੀ ਗੱਲ ਤੇ ਕਹਿੰਦੇ ਨੇ ਕਿ ਤੁਹਾਡਾ ਜਿੰਨਾ ਵੀ ਨੁਕਸਾਨ ਹੋਵੇਗਾ ਨਾ ਉਹ ਖੜੀ ਜਗ੍ਹਾ ਤੋਂ ਪਾਣੀ ਪੀਣ ਦੇ ਨਾਲ ਹੋਵੇਗਾ। ਆਪਣੀ ਫੌਜ ਨੂੰ ਇਹ ਕਹਿਣਾ ਕਿ ਖੜੀ ਜਗ੍ਹਾ ਤੋਂ ਪਾਣੀ ਨਹੀਂ ਪੀਣਾ, ਕਿਉਂਕਿ ਉਹ ਪਾਣੀ ਦੇ ਵਿੱਚ ਜ਼ਹਿਰ ਪਾ ਦਿੰਦੇ ਸੀ।
ਪਰ ਉਹਨਾਂ ਦੇ ਕੋਲ ਐਸੀਆਂ ਜੜੀਆਂ ਬੂਟੀਆਂ ਸੀ ਕਿ ਉਸੇ ਜਗ੍ਹਾ ਤੋਂ ਪਾਣੀ ਪੀ ਕੇ ਜਦੋਂ ਉਹ ਜੜੀ ਬੂਟੀ ਖਾ ਲੈਂਦੇ ਸੀ ਤਾਂ ਉਹਨਾਂ ਦੀ ਮੌਤ ਨਹੀਂ ਸੀ ਹੁੰਦੀ, ਜਦੋਂ ਕਿ ਸ਼ਾਹੀ ਫੌਜ ਬਿਮਾਰ ਹੋ ਜਾਂਦੀ ਸੀ ਜਿਹਨੂੰ ਜਾਦੂ ਕਿਹਾ ਜਾਂਦਾ ਸੀ। ਇਹੀ ਕੁਸ਼ਚਨ ਹੈ ਜਾਦੂ। ਦੂਸਰੀ ਗੱਲ, ਗੁਰੂ ਸਾਹਿਬ ਨੇ ਕਿਹਾ ਕਿ ਆਪਣੀ ਫੌਜ ਦਾ ਟਿਕਾਣਾ ਨੀਵੀਂ ਜਗ੍ਹਾ ਤੇ ਨਹੀਂ ਕਰਨਾ, ਕਿਉਂਕਿ ਉਹ ਬ੍ਰਹਮਪੁੱਤਰ ਨਦੀ ਦਾ ਪਾਣੀ ਜਿਹੜਾ ਉਹ ਛੱਡ ਸਕਦੇ ਨੇ, ਨੁਕਸਾਨ ਹੋਵੇਗਾ। ਔਰ ਸਭ ਤੋਂ ਵੱਧ ਨੁਕਸਾਨ ਇਸੇ ਕਾਰਨ ਕਰਕੇ ਹੋਇਆ ਜਦੋਂ ਗੁਰੂ ਸਾਹਿਬ ਦੀ ਇਹ ਗੱਲ ਫੌਜ ਦੇ ਇੱਕ ਹਿੱਸੇ ਨੇ ਨਹੀਂ ਮੰਨੀ। ਹੁਣ ਦੋ ਸਟੇਟਾਂ ਦੀ, ਦੋ ਦੇਸ਼ਾਂ ਦੀ ਜੰਗ ਹੈ। ਇੱਕ ਪਾਸੇ ਮੁਗਲ ਆਰਮੀ ਹੈ ਜਿਹਦੇ ਵਿੱਚ ਤੈਮੂਰ ਖਾਨ, ਮਿਰਜ਼ਾ ਜੈ ਸਿੰਘ, ਸ਼ਾਇਸਤਾ ਖਾਨ ਇਹ ਸਾਰੇ ਗਏ ਹੋਏ ਨੇ। ਦੂਜੇ ਪਾਸੇ ਉੱਧਰ ਉਹ ਹੋਮ ਸਟੇਟ ਦੇ ਰਾਜੇ ਦੀ। ਹੁਣ ਦੋਵਾਂ ਪਾਸਿਆਂ ਦੀ ਜੰਗ ਦੇ ਵਿੱਚ ਜਿਹੜੀ ਇਹ ਸਟੇਟ ਹੈ ਇੱਕ ਤਰ੍ਹਾਂ ਦੇ ਨਾਲ ਹਾਰ ਰਹੀ ਹੈ, ਔਰ ਜਿਹੜਾ ਇਹਨਾਂ ਦਾ ਨੈਵੀਗੇਟਰ ਸੀ ਉਹ ਵੀ ਮਾਰਿਆ ਗਿਆ ਸੀ, ਕਿਉਂਕਿ ਬ੍ਰਹਮਪੁੱਤਰ ਨਦੀ ਦੇ ਵਿੱਚ ਬੇੜੇ ਵੀ ਇਹਨਾਂ ਨੇ ਕਾਫੀ ਠੇਲੇ ਹੋਏ ਸੀ ਲੜਾਈ ਕਰਨ ਦੇ ਵਾਸਤੇ। ਫਿਰ ਗੁਰੂ ਤੇਗ ਬਹਾਦਰ ਸਾਹਿਬ ਦੋ ਰਾਜਿਆਂ ਦੀ ਸੰਧੀ ਕਰਾਉਂਦੇ ਨੇ ਆਪਸ 'ਚ, ਦੋ ਰਾਜਿਆਂ ਦੀ ਟ੍ਰੀਟੀ ਕਰਾਉਂਦੇ ਨੇ। ਅਸੀਂ ਕੇਵਲ ਜਾਦੂ ਤੱਕ ਗੱਲ ਸੀਮਿਤ ਕਰਕੇ ਖਤਮ ਕਰ ਦਿੱਤੀ। ਗੁਰੂ ਸਾਹਿਬ ਉਸ ਵੇਲੇ ਦਾ ਜਿਹੜਾ ਰਾਜਾ ਹੈ ਬਾਲ ਫੂਕਟ, ਅਹੋਮ ਟ੍ਰਾਈਬ ਦਾ ਜਿਹੜਾ ਮੁਖੀ ਹੈ, ਉਹਨੂੰ ਵੀ ਮਿਲਦੇ ਨੇ ਤੇ ਉਹਦੀ ਜੈ ਸਿੰਘ ਦੇ ਬੇਟੇ ਮਾਨ ਸਿੰਘ ਦੇ ਨਾਲ ਗੱਲਬਾਤ ਕਰਾ ਕੇ ਉਸ ਲੜਾਈ ਨੂੰ ਖਤਮ ਕਰਕੇ ਗੁਹਾਟੀ ਦਾ ਇਲਾਕਾ ਉਹਨਾਂ ਨੂੰ ਦੇ ਕੇ ਦੋ ਸਟੇਟਾਂ ਦੇ ਵਿੱਚ ਆਪਣਾ ਖੰਜਰ ਕੱਢ ਕੇ ਦੋਵਾਂ ਦੀਆਂ ਸੀਮਾ ਜਿਹੜੀਆਂ ਉਹ ਤੈਅ ਕਰਦੇ ਨੇ, ਜਿੱਥੇ ਅੱਜ ਜਿਸ ਇਲਾਕੇ ਨੂੰ ਖੰਜਰਪੁਰ ਕਿਹਾ ਜਾਂਦਾ ਤੇ ਉੱਥੇ ਗੁਰਦੁਆਰਾ ਸਾਹਿਬ। ਸੋ ਇਹ ਛੋਟੀ ਗੱਲ ਹੈ ਕਿਤੇ ਕਿ ਗੁਰੂ ਸਾਹਿਬ ਦੇ ਰਾਜਨੀਤਿਕ ਸੰਬੰਧ ਜਿਹੜੇ ਨੇ ਉਹ ਕਿਹੜੇ ਪੱਧਰ ਦੇ ਸੀ, ਔਰ ਅਸੀਂ ਇਤਿਹਾਸ ਦੇ ਵਿੱਚ ਕੀ ਬਣਾ ਦਿੱਤਾ ਜੀ। ਗੁਰੂ ਸਾਹਿਬ ਤਾਂ ਜਾਦੂ ਰੋਕਣ ਵਾਸਤੇ ਗਏ ਸੀ। ਸੋ ਵਕਤ ਸਮਾਪਤ ਹੈ, ਆਖਰ ਦੇ ਉੱਪਰ ਆ ਜਾਈਏ। ਸ਼ਹਾਦਤ ਦੇ ਬਾਰੇ ਤੁਸੀਂ ਸਾਰੇ ਜਾਣਦੇ ਹੋ, ਜਾਂ ਫਿਰ ਕਿਤੇ ਅਗਲੇ ਵਿਖਿਆਨ ਦੇ ਵਿੱਚ ਸਾਂਝਾ ਕਰਾਂਗਾ। ਹੁਣ ਇੱਕ ਅਹਿਮ ਕਾਰਨ ਇਹ ਕਿ ਜਦੋਂ ਇਫਤਖਾਰ ਖਾਨ ਜਿਹੜਾ ਸ਼ੇਰ ਅਫਗਨ ਖਾਨ ਦਾ ਖਿਤਾਬ ਲਾ ਕੇ ਜਦੋਂ ਜੰਮੂ ਕਸ਼ਮੀਰ ਦੇ ਵਿੱਚ ਜ਼ੁਲਮ ਕਰ ਰਿਹਾ ਹੈ, ਤਾਂ ਉੱਥੋਂ ਦੇ ਜਿਹੜੇ ਪੰਡਿਤ ਨੇ, ਜਿਹੜੇ ਬ੍ਰਾਹਮਣ ਨੇ, ਕਸ਼ਮੀਰੀ ਬ੍ਰਾਹਮਣ, ਉਹਨਾਂ ਨੂੰ ਹੀ ਸਭ ਤੋਂ ਪਹਿਲਾਂ ਕਿਉਂ ਕੋਸ਼ਿਸ਼ ਕੀਤੀ ਗਈ ਕਿ ਦੀਨ ਇਸਲਾਮ 'ਚ ਇਹਨਾਂ ਨੂੰ ਲਿਆਂਦਾ ਜਾਵੇ? ਸਾਰਾ ਹਿੰਦੁਸਤਾਨ ਹੋਰ ਵੀ ਪਿਆ ਸੀ, ਸਾਰਾ ਦੇਸ਼ ਪਿਆ ਸੀ। ਪਹਿਲੀ ਕੋਸ਼ਿਸ਼ ਕਸ਼ਮੀਰ ਦੇ ਬ੍ਰਾਹਮਣਾਂ ਦੇ ਉੱਪਰ ਕਿਉਂ ਕੀਤੀ ਗਈ? ਉਹਦਾ ਇੱਕ ਕਾਰਨ ਸੀ, ਕਸ਼ਮੀਰ ਦੇ ਬ੍ਰਾਹਮਣ ਬਹੁਤ ਜ਼ਿਆਦਾ ਇੰਟੈਲੀਜੈਂਟ ਸਨ। ਪਰ ਤੁਸੀਂ ਇੱਕ ਗੱਲ ਵੇਖਦੇ ਹੋ ਨਾ ਕਿ ਅੱਜ ਵੀ ਕੋਈ ਬਾਬਾ ਹੋਵੇ, ਕੋਈ ਪਖੰਡੀ ਹੋਵੇ, ਕੋਈ ਜੋਤਸ਼ੀ ਹੋਵੇ, ਜਦੋਂ ਪੜ੍ਹਿਆ ਲਿਖਿਆ ਬੰਦਾ ਉਹਦੇ ਕੋਲ ਜਾਂਦਾ ਹੈ ਨਾ, ਇੱਕ ਪ੍ਰੋਫੈਸਰ ਦੇ ਹੱਥ ਦੇ ਵਿੱਚ ਨਗਾਂ ਵਾਲੀਆਂ ਮੁੰਦਰੀਆਂ ਪਈਆਂ ਹੋਣ ਨਾ ਤੇ ਵਿਦਿਆਰਥੀ ਆਪੇ ਹੀ ਪਾ ਲੈਂਦੇ ਨੇ। ਉਹਦਾ ਕਾਰਨ ਕੀ ਹੁੰਦਾ ਕਿ ਪੜ੍ਹਿਆ ਲਿਖਿਆ ਵਰਗ ਆਮ ਵਰਗ ਨੂੰ ਜ਼ਿਆਦਾ ਪ੍ਰਭਾਵਿਤ ਕਰਦਾ ਹੈ। ਤੇ ਔਰੰਗਜ਼ੇਬ ਨੂੰ ਇਹ ਪਤਾ ਸੀਗਾ ਕਿ ਜੇਕਰ ਇਹ ਪੜ੍ਹੇ ਲਿਖੇ ਵਿਦਵਾਨ ਲੋਕ ਦੀਨੇ ਇਸਲਾਮ 'ਚ ਆ ਜਾਣਗੇ ਤੇ ਬਾਕੀ ਜਿਹੜਾ ਬ੍ਰਾਹਮਣ ਸਮਾਜ ਤੇ ਹਿੰਦੂ ਧਰਮ ਹੈ ਉਹ ਤਾਂ ਰੋਕ ਹੀ ਨਹੀਂ ਸਕਦਾ। ਦੂਸਰੀ ਗੱਲ, ਜੇ ਇਹ ਬਗਾਵਤ ਕਰਨਗੇ ਤਾਂ ਸਾਰੇ ਪਾਸੇ ਤੋਂ ਇਸਲਾਮਿਕ ਸਟੇਟਾਂ ਨੇ ਇਹਨਾਂ ਦੀ ਬਗਾਵਤ ਨੂੰ ਦਬਾਇਆ ਜਾ ਸਕਦਾ। ਤੀਸਰੀ ਗੱਲ, ਇਹ ਇੰਨੀ ਥੋੜ੍ਹੀ ਜਗ੍ਹਾ ਦੇ ਵਿੱਚ ਨੇ, ਜੇਕਰ ਇਹ ਗੱਲ ਨਹੀਂ ਮੰਨਣਗੇ ਤੇ ਕਤਲ ਵੀ ਕੀਤੇ ਜਾ ਸਕਦੇ। ਪਰ ਫਿਰ ਵੀ ਇੱਕ ਵਫਦ ਜਿਹੜਾ ਉਹ ਬਕਾਇਦਾ ਮਿਲਿਆ ਇਫਤਖਾਰ ਖਾਨ ਨੂੰ, ਔਰ ਉਹਨਾਂ ਨੇ ਕਿਹਾ ਕਿ ਸਾਨੂੰ ਕੁਝ ਵਕਤ ਦਿਓ ਸਾਨੂੰ ਕਿ ਅਸੀਂ ਆਪਣਾ ਫੈਸਲਾ ਦੇ ਸਕੀਏ ਕਿ ਅਸੀਂ ਦੀਨੇ ਇਸਲਾਮ 'ਚ ਆਉਣਾ ਹੈ ਕਿ ਨਹੀਂ ਆਉਣਾ। ਉਸ ਤੋਂ ਬਾਅਦ ਜੇਕਰ ਤੁਸੀਂ ਉਸ ਸਮੇਂ ਦੇ ਸਰੋਤ ਵੇਖੋ ਤਾਂ ਅਮਰਨਾਥ, ਜਿੱਥੇ ਅਮਰਨਾਥ ਮੰਦਿਰ ਹੈ, ਉੱਥੇ ਬਹੁਤ ਸਾਰੀਆਂ ਮੀਟਿੰਗਸ ਹੋਈਆਂ ਹੋ ਗਿਆ ਤੇ ਉਹਨਾਂ ਨੇ ਕਹਿ ਦਿੱਤਾ ਜੀ ਨਹੀਂ ਜੀ, ਗੁਰੂ ਤੇਗ ਬਹਾਦਰ ਸਾਹਿਬ ਤੁਹਾਡਾ ਧਰਮ ਬਚਾ ਲੈਣਗੇ। ਇਵੇਂ ਦੀ ਗੱਲ ਨਹੀਂ, ਇੱਕ ਬੜੀ ਲੰਬੀ ਵਾਰਤਾਲਾਪ ਹੋਈ ਹੈ। ਉਸ ਵਾਰਤਾਲਾਪ ਦੇ ਵਿੱਚ ਜਿਹੜੇ ਉਹਨਾਂ ਦੇ ਸਕਾਲਰ ਸੀ ਉਹਨਾਂ ਨੇ ਹੱਥ ਖੜੇ ਕਰ ਦਿੱਤੇ ਕਿ ਨਹੀਂ, ਅਸੀਂ ਕਿਸੇ ਵੀ ਰੂਪ ਦੇ ਵਿੱਚ ਇਸ ਸਟੇਟ ਦੇ ਰਾਜੇ ਦੇ ਖਿਲਾਫ ਨਾ ਲੜ ਸਕਦੇ ਹਾਂ ਤੇ ਨਾ ਅਸੀਂ ਤੁਹਾਡੀ ਰੱਖਿਆ ਕਰ ਸਕਦੇ ਹਾਂ। ਫਿਰ ਗੁਰੂ ਤੇਗ ਬਹਾਦਰ ਸਾਹਿਬ ਦੀ ਗੱਲ ਕਿੱਥੋਂ ਆਈ? ਹੁਣ ਸਭ ਤੋਂ ਅਹਿਮ ਸਵਾਲ ਇਹ ਹੈ ਕਿ ਜਿਹੜੇ ਉਹਨਾਂ ਦੇ ਧਾਰਮਿਕ ਨੁਮਾਇੰਦੇ ਸੀ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ, ਸਾਡਾ ਸਿਲੰਡਰ ਹੈ, ਅਸੀਂ ਕੁਝ ਨਹੀਂ ਕਰ ਸਕਦੇ ਇੰਨੇ ਜ਼ਾਲਮ ਰਾਜੇ ਦੇ ਖਿਲਾਫ। ਫਿਰ ਗੁਰੂ ਸਾਹਿਬ ਦੀ ਗੱਲ ਕਿੱਥੋਂ ਆਈ? ਗੁਰੂ ਸਾਹਿਬ ਦੀ ਗੱਲ ਹੁੰਦੀ ਹੈ ਭਾਈ ਕਿਰਪਾ ਰਾਮ ਜੀ ਤੋਂ। ਹੁਣ ਜਿਹੜੇ ਕਿਰਪਾ ਰਾਮ ਜੀ ਨੇ ਦੱਤ, ਹੁਣ ਥੋੜ੍ਹਾ ਉਹਨਾਂ ਬਾਰੇ ਜਾਣ ਲਈਏ ਕਿ ਉਹਨਾਂ ਨੇ ਸਾਰੇ ਇਸ ਜਿਹੜੀ ਇਕੱਤਰਤਾ ਸੀ ਉਹਦੇ ਵਿੱਚ ਗੁਰੂ ਸਾਹਿਬ ਦਾ ਨਾਮ ਕਿਉਂ ਲਿਆ? ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਬਾਰੇ ਜਦੋਂ ਉਹਨਾਂ ਦਾ ਪ੍ਰਚਾਰਕ ਦੌਰਾ ਸੀ ਤੇ ਜਦੋਂ ਉਹ ਲੇਹ ਲਦਾਖ ਤੋਂ ਆ ਰਹੇ ਨੇ ਵਾਪਸ ਮਟਨ, ਤੇ ਮਟਨ ਗੁਰੂ ਨਾਨਕ ਸਾਹਿਬ ਦੀ ਚਰਚਾ ਹੁੰਦੀ ਹੈ ਠਾਕੁਰ ਦੱਤ ਦੇ ਬੇਟੇ ਬ੍ਰਹਮ ਦੱਤ ਨਾਮ ਦੇ ਪੰਡਿਤ ਦੇ ਨਾਲ।
उस पंडित को बड़ा अहंकार से कि मैं चार वेद छे शास्त्र 18 पुराण 27 स्मृतियां 52 उपनिषद गायत्री मंत्र सब कुछ पढ़िया होया मेरे नाल कोई चर्चा नहीं कर सकता। नानक साहब ने केवल एक गल की जी सा पावन बाणी असं रोज़ पढ़ते नानक लेखे एक गल होर होमे चखना चाख कि इनिया ज्यादा किताबा इन्ना धर्म इन्ने ग्रंथ इन्ने शास्त्र पढ़न तो बाद जेकर परमात्मा की सोझी नहीं मिली अहंकार ही खत्म नहीं होया तो फिर फायदा की है, फिर यह सब कुछ करने का फायदा की है। उस पंडित ठाकरदास के बेटे ब्रह्मदत्त ने गुरु नानक सच्चे पातशाह की अधीनगी स्वीकार किया, यदा मतलब कि वह सिख धर्म के आ गया। अगों उनका बेटा सी नारायण दत्त, नारायण दत्त का बेटा सी अड़ू राम दत्त, ते अड़ू राम दत्त का बेटा सी कृपा राम दत्त जिहड़ा शुरू तो गुरु नानक साहब के घर के नाल जुड़िया हुआ परिवार से, जिन्हें उत्थे कहा कि जेकर तुहाडी कोई रक्षा कर सकता तो गुरु नानक का दर कर सकता, तो यही कृपा राम दत्त निवासी मट्टन जम्मू कश्मीर जिहड़ा पंडतों का वफद लैके आनंदपुर साहब आया। गुरु साहब की शहादत उसके बारे तुसी सारे जानते हो, मैं ज़्यादा नहीं गल करूँगा, पर यह जिहड़े कृपा राम दत्त सी ये बेशक बाकी पंडित वापस चले गए, ये आनंदपुर साहब ही टिक गए और कृपा सिंह बने कृपा राम तो चमकौर की गढ़ी के लड़ते हुए शहादत प्राप्त कर गए। सो यह परिवार गुरु नानक साहब के समय तो सिखी के नाल जुड़िया हुआ सी, जिन्हों तो पता लगा कि इस दर पर जाके धर्म की रक्षा जिहड़ी वह हो सकती है। गुरु तेग बहादुर साहब की शहादत उसके बारे तुसी सारे जानते हो, पर फिर भी कवि गुंचा जी ने कुछ शब्द कहे ने बड़े प्यारे ने कि दिल्ली के विच जदों, क्योंकि दिल्ली का असल का हाकम मुतफलित खान सी, काजी वहाबुद्दीन सी, कुछ थावां दे उपर अब्दुल वहाब भी लिखिया, और जिहड़ा उस वेले कैद खाने का मुखी सी सैयद अब्दुल्ला सी, बादशाह दे बारे तुसी जानदे हो औरंगजेब सी, ते जिहड़ा सैयद जलालुद्दीन सी जिसने गुरु साहब नूं शहीद किया तलवार दे नाल जलाद, जदों इस सारे मकतल दे विच गुरु साहब दे नाल वार्तालाप होई तां ज़्यादा विस्थार च ना जाइए, तो गुरु साहब ने जिहड़े शब्द कहे ने वह कवि गुंचा जी ने बहुत प्यारे अपनी रचना च लिखे ने कि गुरु साहब ने कहा मैं हाँ तेग ते परख लै तेग तू भी एक दो नहीं परख लै सौ तेगा, मैं तो जमद्या तेगा की छां माणी, मेरा कुछ नहीं सकदिया खो तेगा, मेरे पिता की अणख बहादरी ते रिया परख दा तेरा प्यो तेगा, हुण वेखी आउंदे भविख अंदर मेरे पुत ने वाहुणियां वह तेगा, ओदी तेग चो जिहड़ी तेग निकलू लखां लहूगी तेरिया खो तेगा। सो गुरु साहब की शहादत हुई, जिस शहादत के बारे कवि सैनापत ने सब तो वड्डा जिहड़ा एक ऐलान अपने शब्दों च कर दिता, प्रगट भए गुरु तेग बहादुर सगल सिष्ट पे टापी चादर, सिष्टी की चादर, सिष्टी की चादर कि किसी भी धर्म के उपर किसी भी धर्म के वलों राजसी सत्ता के दौरान कोई भी जुल्म किया जाए गुरु नानक का सिख तो गुरु नानक की गद्दी का वारस उत्थे अपना आपा कुरबान करता है। सो वक्त मैं ज़्यादा लै गया, इनिया बेनती प्रवान फतेह की सांझ सतकार साहित आखना जी, वाहेगुरू जी का खालसा वाहेगुरू जी की।